ਵੋਟ ਦੇ ਲੈਣ ਆਪਣੇ, ਫਿਰ ਅਸੀਂ ਉਹਨਾਂ ਨੂੰ ਸਟੇਜ IPTV ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡਾ ਆਡੀਓ ਥੋੜੀ ਗੜਬੜ ਆ ਰਹੀ ਹੈ, ਅਸੀਂ ਹੁਣੇ ਮੁੜ ਕੇ ਵਾਪਸ ਆ ਰਹੇ ਧਿਆਨ ਨਾਲ ਕਿਧਰੇ। ਪੇਜ 24 IPTV ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਫੀ ਮੰਗਦੇ ਹਾਂ ਤੁਹਾਡੇ ਕੋਲੋਂ, ਸਾਡਾ ਥੋੜ੍ਹਾ ਜਿਹਾ ਆਡੀਓ ਗਲਿਚ ਆਨ ਕਰਕੇ ਸਾਨੂੰ ਇਹ ਪ੍ਰੋਗਰਾਮ ਰੀਸਟਾਰਟ ਕਰਨਾ ਪਿਆ। ਅਸੀਂ ਤੁਹਾਡੇ ਨਾਲ ਹੁਣ 1 ਘੰਟਾ ਰਹਾਂਗੇ। ਮੇਰੇ ਨਾਲ ਜੁੜਨ ਜਾ ਰਹੇ ਹੈ ਸ਼੍ਰੀ ਮਦਨ ਚੌਹਾਨ ਜੀ, ਜਿਹੜੇ ਕਿ ਫਾਈਨੈਂਸ਼ੀਅਲ ਐਡਵਾਈਜ਼ਰ ਨੇ ਜੀ। ਕੰਮ ਬੜਾ ਸੋਹਣਾ ਕਰਦੇ ਹੈ, ਬੜਾ ਪੁਰਾਣਾ ਲੰਬਾ ਚੌੜਾ ਇਹਨਾਂ ਨੂੰ ਤਜਰਬਾ। ਸੋ ਜੇ ਤੁਹਾਨੂੰ ਕਦੇ ਇਹਨਾਂ ਦੀ ਜ਼ਰੂਰਤ ਪਵੇ ਤਾਂ 416 624 3210 'ਤੇ ਇਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ। ਸਾਡੇ ਨਾਲ ਕੱਲ੍ਹ ਸਰਬਜੀਤ ਲੁੱਦੜ ਆ ਕੇ ਜੁੜੇ ਸੀਗੇ ਪ੍ਰੋਗਰਾਮ ਦੇ ਵਿੱਚ, ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਇੰਸ਼ੋਰੈਂਸ ਕੰਪਨੀ ਹੈ ਜਿਹੜੀ ਕਿ 1 ਸਾਲ ਵਾਸਤੇ ਤੁਹਾਨੂੰ 25% ਡਿਸਕਾਊਂਟ ਦੇ ਰਹੀ ਹੈ। ਸੋ ਮੈਂ ਤੁਹਾਨੂੰ ਸਲਾਹ ਦੇਣੀ ਚਾਹੂੰਗਾ ਕਿ ਸਰਬਜੀਤ ਜੀ ਨੂੰ ਤੁਸੀਂ ਰੀਚ ਆਊਟ ਕਰ ਲਓ 416 879 3039 ਦੇ ਉੱਤੇ, 416 879 3039 ਦੇ ਉੱਤੇ ਉਹਨਾਂ ਨੂੰ ਤੁਸੀਂ ਰਾਈਟ ਵੇ ਟੱਲੀ ਮਾਰੋ, ਕਿਉਂਕਿ ਇਹ ਇੱਕ ਬੜੀ ਚੰਗੀ ਉਹਨਾਂ ਕੋਲ ਕੰਪਨੀ ਹੈ ਜਿਹਨੇ ਕਿ ਤੁਹਾਨੂੰ 25% ਡਿਸਕਾਊਂਟ ਦਿੱਤਾ ਫੋਰ 1 ਕੰਪਲੀਟ ਈਅਰ। ਅੱਗੇ ਗੱਲ ਅਸੀਂ ਕਰਾਂਗੇ ਆਪਣੇ ਕੁਛ ਮਾਰਕੀਟ ਦੇ ਫਿਊਚਰ ਦੀ, ਕਿ ਆਊਟਲੁੱਕ ਕੀ ਕਹਿੰਦੀ ਆ। ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਵੱਲੋਂ ਕੁਛ ਡੇਟਾ ਕੰਪਾਈਲ ਕੀਤਾ ਗਿਆ, ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਅੱਜ ਪੂਰਾ ਸਾਂਝਾ ਨਹੀਂ ਕਰਾਂਗੇ, ਪਰ ਅਸੀਂ ਓਵਰ ਦਾ ਫਿਊ ਡੇਜ਼ ਵਿਲ ਕੀਪ ਕੰਟੀਨਿਊਇੰਗ ਇਟ। ਕੋਈ 45 ਸਲਾਈਡਸ ਨੇ। ਪ੍ਰੋਗਰਾਮ 'ਚ ਅੱਗੇ ਵਧਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ, ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ PG24 IPTV ਵੱਲੋਂ, ਸਾਡੇ ਸਾਰੇ ਗੈਸਟ ਵੱਲੋਂ, ਸਾਡੇ ਸਾਰੇ ਅਦਾਰੇ ਵੱਲੋਂ। ਜੇ ਤੁਸੀਂ ਅੱਜ ਆਪਣਾ ਜਨਮ ਦਿਨ ਮਨਾ ਰਹੇ ਹੋ, ਸਾਲਗਿਰਾ ਮਨਾ ਰਹੇ ਹੋ, ਤੁਹਾਡੇ ਘਰ ਬੱਚੇ ਦਾ ਆਗਮਨ ਹੋਇਆ, ਬਹੁਤ ਖੁਸ਼ੀ ਦੀ ਗੱਲ ਆ ਜੀ। ਤੁਸੀਂ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਮੈਂ ਕਹਿੰਦਾ ਜੀ ਕਿਆ ਕਹਿਣੇ। ਅਤੇ ਜੇ ਤੁਸੀਂ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿੱਤਾ ਤਾਂ ਕਿ ਤੁਹਾਡੇ ਜਿਹੜੇ ਬੱਚੇ ਹੈ ਉਹਨਾਂ ਨੂੰ ਕੋਈ ਦਿੱਕਤ ਨਾ ਆਏ, ਤਾਂ ਮੈਂ ਕਹੂੰਗਾ ਜੀ ਤੁਸੀਂ ਗੰਗਾ ਨਹਾਏ। ਸੋ ਕੁਇਕਲੀ ਤੁਹਾਡੇ ਨਾਲ ਕੁਛ ਸਲਾਈਡਾਂ ਸਾਂਝੀਆਂ ਕਰਨੇ ਚਾਹੂੰਗਾ ਮੈਂ ਆਊਟਲੁੱਕ ਦੀਆਂ। ਇਹ ਜਿਹੜਾ ਡੇਟਾ ਹੈਗਾ ਜੀ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਵੱਲੋਂ ਇਹ ਬਣਾਇਆ ਗਿਆ, ਇਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਸੋ ਅਸੀਂ ਇੱਕ ਵਾਰੀ ਤੁਹਾਡੇ ਅੱਗੇ ਆਪਣਾ ਡਿਸਕਲੇਮਰ ਰੱਖ ਦਈਏ ਕਿ ਜਿਹੜੇ ਵੀ ਸਾਡੇ ਵਿਊਜ਼ ਵਗੈਰਾ ਇੱਥੇ ਸ਼ੇਅਰ ਕੀਤੇ ਜਾਂਦੇ ਆ, ਉਹ ਜਾਂ ਤਾਂ ਆਪਣੇ ਸਾਡੇ ਗੈਸਟਾਂ ਦੇ ਵਿਚਾਰ ਹੁੰਦੇ ਆ, ਜਾਂ ਅਸੀਂ ਡੇਟਾ ਸ਼ੇਅਰ ਕਰਦੇ ਹਾਂ ਕੁਛ ਪ੍ਰੋਮੀਨੈਂਟ ਨਿਊਜ਼ ਸੋਰਸਿਸ ਤੋਂ, ਜਿਨ੍ਹਾਂ ਨੂੰ ਅਸੀਂ ਬੜਾ ਐਕੂਰੇਟ ਸਮਝਦੇ ਹਾਂ, ਜਾਂ ਫਿਰ ਅਸੀਂ ਉਹਨਾਂ ਚੀਜ਼ਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦਾ ਡੇਟਾ ਸਾਨੂੰ ਪਤਾ ਕਿ ਸਹੀ ਥਾਂ ਤੋਂ ਆਇਆ। ਹਾਈ ਮੈਟ, ਥੈਂਕ ਯੂ ਵੈਰੀ ਮਚ ਫॉर ਸਟਾਪਿੰਗ ਮਾਈ ਬ੍ਰਦਰ, ਥੈਂਕ ਯੂ ਵੈਰੀ ਮਚ, and you too have a very happy and blessed day. Awesome, you are an amazing guy, and I'm waiting for you to join our broadcast someday sooner. So Matt is a great friend, and he is a remaxer and very great person in industry. So with that thought in mind, I would like to share what I have here.
this is an outlook compiled by Toronto Regional Real Estate Board and is being presented the way it came to us. So in what this is saying, if you look at this graph, so there are two sections to it. 416, this is Toronto. 905 is rest of Toronto. So this slide basically talks about the likelihood of listing home for sale. So percent likely to list homes in the next year, which is this year. So in 416, 46% of people are likely to list their home this time. And in 905, that is rest of GTA, is 30%. So rest of GTA is still very cautious. And on the other side, when you talk about very likely, they are not guaranteed yet, but they are very likely to put their home for sale. And in Toronto, it is 21%, and rest of GTA, it is 8%. So if you look at this, this is the trend coming in, and from that they pointed out that this is what is going to happen. So fall 2023 ended up at 37% and 14%. So this is going to pick up in this year. There is one slide that was shared with us, and we are happy to share it with you. And the second slide that you are looking at, this basically tells why people will sell. So look at the reasons here, and you will be amazed how things are going to move. So this data reflects data from the last year, fall 2023 and fall 2022. Want to move to a bigger house? I want to make money, profit, buying another home. So 23, 22, 21%, these are the biggest chunk of home sellers. So they have gone up from last year. If you look up 2017 and 20%. I want to move to a different neighborhood, city, province, 18% came down. People are staying put. My life, family is changing, 18%. I can get a good price for my home right now, came down in 2023 by 1%. I cannot afford the expenses / taxes. So you will see it might go up by 6 points. And at the same time, another biggest item there is my mortgage is up for renewal, and I won't be able to afford an increase to my payment. So these two types of people are going to bring their houses on the market. Those who cannot afford expenses, taxes, and those who cannot afford the mortgage payments. So plus 4%, plus 6% is what is going to add up. And this was a survey by Ipsos Reid. They did the survey, and they are really, very right people for this job. They done so many surveys. You want to believe them? Fine. You don't want to believe them? I'm okay with that. So what will people do after selling homes? First, here's another. See the line, so it might go up by 9 points. So 67% was where it ended in 2023. And you look at those rental, 11% was as of projections where they will go, right? 10% who said they want to live with family for a while. Yep. Move to retirement, 7%. 5% have some other reasons to sell after the home sells. So this is different thing. So there's a lot of data that was drilled down by the Toronto Regional Real Estate Board. So TREB's housing outlook is basically telling that in 2024, the listings will start increasing. So you look at the data, it is showing that they will be up in 2024. So this is phenomenal. So we are comparing the data with all the years from 1990. So TREB new listing outlook is coming down somewhere. If I try to compare it, close to 140,000 or slightly around that. This is what the listing outlook is. So let's see where it goes.
Then coming next, the next slide that I have is about price outlook. What's going on with the price? ਕੀ ਹੋਊਗਾ ਪ੍ਰਾਈਸ ਦੇ ਨਾਲ? ਤੇ ਅਸੀਂ ਦੇਖਾਂਗੇ ਕਿ ਜਿਹੜੀ ਅਗਲੀ ਸਲਾਈਡ ਹੈਗੀ ਆ ਉਹ ਪ੍ਰਾਈਸ ਬਾਰੇ ਗੱਲ ਕਰਦੀ ਹੈ। ਸੋ ਪ੍ਰਾਈਸ ਬਾਰੇ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ? ਸੋ total estimated purchase price of home among likely buyers. So total and first time home buyers. So total ਜਿਹੜਾ estimated price ਹੈਗਾ ਉਹ expect ਕੀਤਾ ਜਾ ਰਿਹਾ $941,946 ਤੇ ਦੂਸਰੇ ਪਾਸੇ about $903,318. So you see the graph is upward, it's slanting upward. So ਸਾਨੂੰ ਲੱਗਦਾ ਕਿ ਇਹਦੇ 'ਚ ਹੋਰ ਵਾਧਾ ਹੋਣ ਦੇ ਚਾਂਸਿਸ ਹੈਗੇ ਆ, ਠੀਕ ਹੈ ਜੀ, ਕਿਉਂਕਿ ਟ੍ਰੈਂਡ ਲਾਈਨ ਜਿਹੜੀ ਆ ਉੱਪਰ ਜਾ ਰਹੀ ਹੈ। ਫਾਲ 2021 ਫਾਲ 2022 ਦੇ ਵਿੱਚ ਫਲੈਟ ਆਈ ਸੀ, ਪਰ 22 ਤੋਂ ਬਾਅਦ ਇਟ ਇਜ਼ ਔਨ ਦਾ ਅਪਰ ਕਰਵ, ਸੋ ਇਟਸ ਗੋਇੰਗ ਅਪ। ਉਸ ਤੋਂ ਬਾਅਦ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਬਾਰੇ ਅਸੀਂ ਕੀ ਕਹਿ ਸਕਦੇ ਹਾਂ? So you will look at this sales to new listing ratio and average price growth. The curve is again moving upward. So sales to new listing ratio is expected to go somewhere around 50 to 53%, while the prices may average go up. So you see the chart here, it says less than 5%. So I would put it around 4% price gains probably. There is no number to it, so एक rough estimate हैगा साढ़े कोल। So average price outlook ਜਿਹੜੀ ਹੈਗੀ ਆ, ਕੀਮਤਾਂ ਜਿਹੜੀਆਂ ਜਾਂ ਤਾਂ ਫਲੈਟ ਰਹਿਣਗੀਆਂ ਜਾਂ ਥੋੜੀਆਂ ਜਿਹੀਆਂ ਉੱਪਰ ਜਾਣ ਦੇ ਚਾਂਸਿਸ ਹੈਗੇ ਆ। So if you are looking at this, you see the yellow line, so it is slightly higher than 2023. So 4% ਦੇ ਆਸ-ਪਾਸ ਕੀਮਤਾਂ ਉੱਪਰ ਜਾ ਸਕਦੀਆਂ। So astronomical increases ਜਿਹੜੇ ਪਿੱਛੇ ਹੋ ਰਹੇ ਸੀਗੇ, we do not see that happening anymore, right? So confidence in affording mortgage payments, if they rose by 2%, all mortgage holders confident are by represented with dark blue line, and the other one is, I don't know what you call, which color is this, but anyways, greenish, bluish, whatever, teal. Oh yeah, it is teal color. So they are coming down, they are trending down. So 80% confidence from 93 in fall 2023. So people are expecting, they are coming down, that their trust in themselves being able to afford, if it goes up by 2%, is not that great. Let's see how things play out in the longer term. ਅਗਲੀ ਸਲਾਈਡ ਜਿਹੜੀ ਹੈਗੀ ਉਹਨਾਂ ਦੀ ਫਾਈਨਲ ਥਾਟਸ ਹੈਗੇ ਆ, ਤੇ ਫਾਈਨਲ ਥਾਟਸ ਅਸੀਂ ਉਦੋਂ ਤੁਹਾਡੇ ਨਾਲ ਸਾਂਝੇ ਕਰਾਂਗੇ ਜਦੋਂ ਅਸੀਂ ਪੂਰਾ ਡੇਟਾ ਤੁਹਾਡੇ ਨਾਲ ਗੱਲਬਾਤ ਕਰ ਸਕਾਂਗੇ। ਸੋ ਜਿਵੇਂ ਤੁਸੀਂ ਅੱਜ ਦੇਖਿਆ ਹੋਣਾ ਕਿ ਸਾਡਾ ਜਿਹੜਾ ਟਾਈਟਲ ਸੀਗਾ ਬ੍ਰੌਡਕਾਸਟ ਦਾ, ਉਹਦੇ 'ਤੇ ਅਸੀਂ ਲਿਖਿਆ ਸੀਗਾ ਕਿ ਸੌਫਟ ਲੈਂਡਿੰਗ ਐਂਡ ਹਿਸਟੋਰੀਕਲ ਪਰਸਪੈਕਟਿਵ ਕੀ ਹੈਗੇ ਆ। ਸੋ ਅਸੀਂ ਆਪਣੇ ਨਾਲ ਜੋੜਾਂਗੇ ਮਦਨ ਚੌਹਾਨ ਜੀ ਨੂੰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਨੂੰ ਚੰਗਾ ਲੱਗਦਾ ਕਿ ਉਹ ਇੱਕ ਪਾਸੇ ਬੈਠੇ ਵੇਟ ਕਰਨ। ਸੋ ਮਦਨ ਚੌਹਾਨ ਜੀ ਪ੍ਰੋਗਰਾਮ 'ਚ ਆਏ ਤਾਂ ਸੀਗੇ, ਪਰ ਪਤਾ ਨਹੀਂ ਕਿੱਧਰ ਗਾਇਬ ਹੋ ਗਏ ਆ। ਸੋ ਆਈ ਡੂ ਨੋਟ ਸੀ ਮਿਸਟਰ ਚੌਹਾਨ। So Mr. Chauhan, if you are listening to this broadcast, please come back. So let me see where he vanished. Okay. ਸੋ ਉਹਨਾਂ ਦੇ ਕਹਿੰਦੇ ਨੈਟਵਰਕ ਨੂੰ ਕੁਛ ਹੋ ਗਿਆ। ਸੋ ਮਦਨ ਚੌਹਾਨ ਜੀ ਨੂੰ ਤੁਸੀਂ ਕਾਲ ਕਰ ਸਕਦੇ ਹੋ ਫਾਈਨੈਂਸ਼ੀਅਲ ਐਡਵਾਈਸ ਵਾਸਤੇ 4166243210 ਦੇ ਉੱਤੇ, ਅਤੇ ਉਹਨਾਂ ਦੇ ਨਾਲ ਤੁਸੀਂ ਕੋਈ ਵੀ ਫਾਈਨੈਂਸ਼ੀਅਲ ਮਸ਼ਵਰਾ ਲੈ ਸਕਦੇ ਹੋ। ਦੂਸਰੀ ਗੱਲ ਅਸੀਂ ਇੱਕ ਵਾਰੀ ਫੇਰ ਰਿਪੀਟ ਕਰ ਦੇਣੀ ਚਾਹਾਂਗੇ ਕਿ ਸਰਬਜੀਤ ਲੁੱਦੜ ਜੀ ਨੂੰ ਤੁਸੀਂ ਰੀਚ ਆਊਟ ਕਰ ਲੈਣਾ, ਕਿਉਂਕਿ ਉਹਨਾਂ ਦੇ ਕੋਲ ਇੱਕ ਇੰਸ਼ੋਰੈਂਸ ਕੰਪਨੀ ਆਈ ਹੈ ਜਿਹੜੀ 25% ਡਿਸਕਾਊਂਟ ਦੇ ਰਹੀ ਹੈ। At this time you can get 25% discount for 1 full year. It's a big discount, guys. So ਤੁਸੀਂ ਉਹਨਾਂ ਨਾਲ ਡਿਸਕਸ ਕਰ ਲਓ and see if this is something you would like to get.
1 ਸਾਲ ਦੀ ਜਿਹੜੀ ਤੁਹਾਡੀ ਇੰਸ਼ੋਰੈਂਸ ਹੈਗੀ ਆ ਉਹਦੀ ਪੇਮੈਂਟ 'ਤੇ 25% ਡਿਸਕਾਊਂਟ। ਸੋ ਸਰਬਜੀਤ ਲੁੱਧੜ ਦਾ ਫੋਨ ਜਿਹੜਾ ਹੈਗਾ 4168793039। ਸੋ ਗਿਵ ਹਰ ਏ ਕਾਲ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸੁਰਾ ਸਾਹਿਬ ਥੋੜ੍ਹੇ ਜਿਹੇ ਬਿਜ਼ੀ ਨੇ, ਮੇਰੀ ਅੱਜ ਉਹਨਾਂ ਨਾਲ ਗੱਲ ਹੋਈ ਆ। ਦੇ ਵਿਲ ਰਿਟਰਨ ਵੈਰੀ ਸੂਨ ਟੂ ਦਿਸ ਬ੍ਰੌਡਕਾਸਟ। ਐਬਟਸਫੋਰਡ BC ਦੇ ਵਿੱਚ ਤੁਸੀਂ ਕੋਈ ਟ੍ਰਾਂਜੈਕਸ਼ਨ ਕਰਨੀ ਹੈ, ਰੀਅਲ ਸਟੇਟ ਦੀ ਖਰੀਦੋ ਫਰੋਖਤ ਕਰਨੀ ਹੈ, ਕਿਰਾਏ 'ਤੇ ਚੜਾਉਣੀ ਹੈ, ਜਾਂ ਫਿਰ ਤੁਸੀਂ ਆਪਣਾ ਰੈਂਟ 'ਤੇ ਕਰਨੀ ਹੈ ਜਾਂ ਲੈਣੀ ਆ, 7789991531। ਸੋ ਪਲੀਜ਼ ਗਿਵ Amritpal Sura a call. So feel free to give him a shot and try him out. He is really very good. Rupali Gulati is from Synergy Immigration. ਉਹਨਾਂ ਦਾ ਜਿਹੜਾ ਤਜਰਬਾ ਇਮੀਗ੍ਰੇਸ਼ਨ ਦੇ ਵਿੱਚ ਉਹ ਬਹੁਤ ਹੀ ਲੰਬਾ ਚੌੜਾ। ਉਹਨਾਂ ਨੂੰ ਤਕਰੀਬਨ 23 ਸਾਲ ਤੋਂ ਜ਼ਿਆਦਾ ਇਸ ਇੰਡਸਟਰੀ 'ਚ ਹੋ ਗਏ। ਸੋ ਉਹਨਾਂ ਨੂੰ ਤੁਸੀਂ ਰੀਚ ਆਊਟ ਕਰ ਲਿਓ। ਫੋਨ ਨੰਬਰ ਸਾਡੇ ਜਿਹੜੇ ਇਸ ਸਾਈਡ ਦੇ ਉੱਤੇ ਸਾਡੇ ਜਿਹੜੇ ਤੁਹਾਡੇ ਇੱਧਰਲੇ ਪਾਸੇ ਤੁਹਾਡੇ ਥੱਲੇ ਕਾਰਡ ਆਉਂਦੇ ਆ, ਇਹਨਾਂ ਦੇ ਵਿੱਚ ਉਹਨਾਂ ਦੀ ਜਾਣਕਾਰੀ ਜਿਹੜੀ ਅਸੀਂ ਆਮ ਤੌਰ 'ਤੇ ਤੁਹਾਨੂੰ ਸਾਈਕਲ ਕਰਦੇ ਰਹਿੰਦੇ ਹਾਂ। ਸੋ ਹੈਵ ਏ ਲੁੱਕ ਐਟ ਦੈਟ। ਰੂਪਾਲੀ ਗੁਲਾਟੀ ਜੀ ਦਾ ਫੋਨ ਨੰਬਰ 4162680596, info@synergyimmigration.com। ਇਹ ਐਡਜੰਕਟ ਪ੍ਰੋਫੈਸਰ ਵੀ ਨੇ ਜੀ, ਇਮੀਗ੍ਰੇਸ਼ਨ ਲਾ ਪੜ੍ਹਾਉਂਦੇ ਆ ਕਿੰਗਸਟਨ ਯੂਨੀਵਰਸਿਟੀ, ਵਨ ਆਫ ਦਾ ਪ੍ਰੀਮੀਅਰ ਯੂਨੀਵਰਸਿਟੀ ਜਿਹੜੀ ਹੈਗੀ ਆ। ਐਡਮਿਸ਼ਨ ਮਿਲ ਜੇ ਤਾਂ ਬੱਚੇ ਆਪਣੇ ਨੂੰ ਬਹੁਤ ਹੀ ਕਾਬਲ ਸਮਝਦੇ ਕਿ ਯਾਰ ਸਾਨੂੰ ਐਡਮਿਸ਼ਨ ਮਿਲ ਗਈ। ਇਸ ਤੋਂ ਇਲਾਵਾ ਅਸੀਂ ਇੱਕ ਹੋਰ ਬਿਜ਼ਨਸ ਤੁਹਾਡੇ ਨਾਲ ਗੱਲ ਕਰਾਂਗੇ। GB ਟੇਲਰ ਐਂਡ ਡਰਾਈ ਕਲੀਨਿੰਗ ਕੰਪਨੀ ਖੁੱਲ੍ਹੀ ਹੈ ਜੀ ਇੱਥੇ 8 ਯੂਨਿਟ ਨੰਬਰ 8 ਆ 85 ਕਾਟਰੇਲ ਬੁਲੇਵਾਰਡ ਬਰੈਂਪਟਨ ਓਨਟਾਰੀਓ ਦੇ ਵਿੱਚ। 9059131555 ਤੇ ਇਹਨਾਂ ਨੂੰ ਕਾਲ ਕਰ ਸਕਦੇ ਹੋ। ਇਹ ਲੇਡੀਜ਼ ਡਿਜ਼ਾਈਨਰ ਸੂਟਸ, ਆਲਟਰੇਸ਼ਨ, ਮੈਨਸ ਸੂਟ ਆਲਟਰੇਸ਼ਨ, ਗਰੂਮ ਐਂਡ ਬਰਾਈਡਲ ਆਊਟਫੁੱਟ ਜਿਹੜੇ ਆ ਇਹ ਤੁਹਾਡੇ ਬਣਾ ਕੇ ਦਿੰਦੇ ਆ, ਬੜੇ ਅਫੋਰਡੇਬਲ ਹੈਗੇ। ਅਤੇ ਡਰਾਈ ਕਲੀਨਿੰਗ ਵਗੈਰਾ ਵਾਸਤੇ ਵੀ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਚੌਹਾਨ ਸਾਹਿਬ ਦਾ ਕਿਧਰੇ ਸਾਡਾ ਨਾਲ ਕਨੈਕਸ਼ਨ ਜਿਹੜਾ ਟੁੱਟ ਗਿਆ, ਜਦੋਂ ਆਉਣਗੇ ਤਾਂ ਤੁਹਾਡੇ ਨਾਲ ਅਸੀਂ ਰੂਬਰੂ ਉਹਨਾਂ ਨੂੰ ਜ਼ਰੂਰ ਕਰਾਵਾਂਗੇ। So what history can tell us about soft landings and the pace of rate cuts that usually follow? Soft landing ਜਿਹੜੀ ਆ ਉਹ ਉਦੋਂ ਹੁੰਦੀ ਜਿਹਦੀ ਠਾਹ ਦੇ ਨੇ ਚੀਜ਼ ਨਹੀਂ ਵੱਜਦੀ। ਇਹ ਸਮਝ ਲਓ ਕਿ ਪੈਰਾਸ਼ੂਟ ਦੇ ਰਾਹੀਂ ਤੁਸੀਂ ਥੱਲੇ ਉਤਰਦੇ ਹੋ ਟੈਕਨੀਕਲੀ, ਠੀਕ ਹੈ ਨਾ ਜੀ। ਸੋ ਪੈਰਾਸ਼ੂਟ ਦੇ ਰਾਹੀਂ ਤੁਸੀਂ ਥੱਲੇ ਉਤਰਦੇ ਹੋ, ਸਾਨੂੰ ਸੱਟ ਨਹੀਂ ਲੱਗਦੀ। ਪਰ ਜੇ ਪੈਰਾਸ਼ੂਟ ਬੰਦ ਹੋ ਜਾਏ ਫਿਰ ਠਾਹ ਦੇ ਨੂੰ ਵੱਜਦੇ, ਉਹਨੂੰ ਕਹਿੰਦੇ ਕਰੈਸ਼ ਲੈਂਡਿੰਗ। ਸੋ ਅੱਜ ਕੱਲ੍ਹ ਗੱਲਾਂ ਹੋ ਰਹੀਆਂ ਸੌਫਟ ਲੈਂਡਿੰਗ ਦੀਆਂ। ਸੌਫਟ ਲੈਂਡਿੰਗ ਦੇ ਵਿੱਚ ਕਹਿੰਦੇ ਜਿਹੜੇ ਲੋਕ ਥੋੜ੍ਹਾ ਜਿਹਾ ਸਕੈਪਟੀਕਲ ਹੁੰਦੇ ਆ ਨਾ ਜੀ, ਉਹ ਬੜੇ ਦੇਰ ਤੋਂ ਇਹ ਬੈਂਕ ਆਫ ਕੈਨੇਡਾ ਨਾਲ ਸਵਾਲ ਕਰਦੇ ਰਹਿੰਦੇ ਆ ਕਿ ਭਾਈ ਇਹ ਹੋ ਕੀ ਰਿਹਾ, ਜਿਹੜਾ ਬੈਲੈਂਸ ਜਿਹੜਾ ਰਿਕੁਆਇਰਡ ਹੈਗਾ, ਕੀ ਤੂੰ ਇਹਦੇ 'ਚ ਇੰਨਾ ਕੁ ਬੈਲੈਂਸ ਮੇਨਟੇਨ ਕਰ ਸਕਦਾ ਕਿ ਇੱਕ ਸੌਫਟ ਲੈਂਡਿੰਗ ਹੋ ਜਾਵੇ, ਰਿਸੈਸ਼ਨ ਦੀ ਝਟਕਾ ਨਾ ਪਵੇ। ਜ਼ੋਰ ਕਾ ਝਟਕਾ ਧੀਰੇ ਸੇ ਲਗੇ ਵਾਲੀ ਗੱਲ ਆ। ਲਓ ਜੀ, ਚੌਹਾਨ ਸਾਹਿਬ ਪੂਰੇ ਜ਼ੋਰ ਸ਼ੋਰ ਨਾਲ ਸਾਡੇ ਪ੍ਰੋਗਰਾਮ 'ਚ ਹਾਜ਼ਰ ਹੋ ਗਏ ਆ। ਇਹਨਾਂ ਦੇ ਨਾਲ ਕੰਪਿਊਟਰ ਕੋਈ ਤੰਗ ਕਰ ਰਿਹਾ ਇਹਨਾਂ ਨੂੰ। ਸੋ ਅਸੀਂ ਕੰਪਿਊਟਰ ਨੂੰ ਕਹਾਂਗੇ ਕਿ ਜਦ ਤੱਕ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਆ, ਕਿਰਪਾ ਕਰਕੇ ਬਿਹੇਵ ਕਰੇ ਪ੍ਰੋਪਰ। ਚੌਹਾਨ ਸਾਹਿਬ, ਪਤਾ ਨਹੀਂ ਤੁਸੀਂ ਅੱਜ ਨੀਲੇ ਨੀਲੇ ਕਿਉਂ ਲੱਗ ਰਹੇ ਹੋ, ਮੈਨੂੰ ਸਮਝ ਨਹੀਂ ਆ ਰਹੀ। नीले नीले अंबर पे चांद जब छाए, ऐसा कोई साथी हो, ऐसा कोई बेली हो, समथिंग लाइक दैट। तो चौहान साहब ਜਿਹੜੇ ਹੈ ਤੁਹਾਡੇ ਨਾਲ ਪਹਿਲਾਂ ਹੀ ਉਹਨਾਂ ਦੀ ਗੱਲ ਕਰ ਚੁੱਕੇ ਹਾਂ ਕਿ ਉਹ ਇੱਕ ਬੜਾ ਵਧੀਆ ਕੰਮ ਕਰਦੇ ਆ। ਉਪਰਾਲਾ ਉਹਨਾਂ ਦਾ ਹਮੇਸ਼ਾ ਹੁੰਦਾ ਕਿ ਐਜੂਕੇਟ ਕੀਤਾ ਜਾਵੇ ਦੁਨੀਆ ਨੂੰ, ਕਰਦੇ ਵੀ ਹੈਗੇ ਆ। ਸੋ ਵੀ ਆਰ ਵੈਰੀ ਪ੍ਰਾਊਡ ਟੂ ਹੈਵ ਹਿਮ ਔਨ ਆਵਰ ਪ੍ਰੋਗਰਾਮ ਐਵਰੀ ਅਦਰ ਡੇ। ਚੌਹਾਨ ਸਾਹਿਬ, ਗਿਵ ਮੀ ਅ ਥੰਬਸ ਅਪ ਵੈਨ ਐਵਰ ਯੂ ਆਰ ਰੈਡੀ। ਸੋ ਸਕੈਪਟਿਵਸ ਜਿਹੜੇ ਹੈਗੇ ਆ ਉਹ ਵੈਲਕਮ ਜੀ। ਚੌਹਾਨ ਸਾਹਿਬ ਜੀ ਆਏ, ਪੈਰੀ ਪੈਣੇ ਤੁਹਾਡੇ। ਜੀਂਦੇ ਰਹੋ ਜੀ। ਥੈਂਕ ਯੂ ਸਰ ਜੀ। ਤੁਸੀਂ ਉਹ ਪਹਿਲੀ ਗੱਲ ਨਾ ਕਰਦੇ, ਦੂਦੋ ਫਲੋ ਪੂਤੋ ਨਾ ਹੋ, ਔਖਾ ਕੰਮ ਹੈ ਅੱਜ ਕੱਲ੍ਹ। ਜੇ ਕੁਝ ਦਿੰਨੇ ਆ ਤਾਂ ਕਹਿੰਦੇ ਨਾ ਦਿਓ, ਜੇ ਨਹੀਂ ਦਿੰਦੇ ਕਹਿੰਦੇ ਦਿੰਦੇ ਨਹੀਂ। ਉਹ ਨਾ ਦਿਓ, ਮਹਿੰਗਾ ਕੰਮ ਹੈ, ਖਰਚੇ ਵਾਲਾ ਕੰਮ ਹੈ।
ਸੋ ਜਿਹੜੇ ਆਪਣੇ ਇੰਡਸਟਰੀ ਦੇ ਲੋਕੀ ਹੈਗੇ ਆ, ਬੈਂਕ ਆਫ ਕੈਨੇਡਾ ਦੇ ਬਾਰੇ ਹੀ ਸੋਚਦੇ ਰਹੇ ਆ ਕਿ ਭਾਈ ਇਹ ਬੈਲੈਂਸ ਕਰੂਗਾ ਸਿਚੁਏਸ਼ਨ ਇਕੋਨਮੀ ਦੀ, ਕਿ ਲੋਕਾਂ ਨੂੰ ਜ਼ੋਰ ਕਾ ਝਟਕਾ ਨਾ ਲੱਗੇ। ਉਹ ਕਹਿੰਦੇ ਸੌਫਟ ਲੈਂਡਿੰਗ ਕਰਾ ਦੇ ਤਾਂ ਕਿ ਜ਼ੋਰ ਕਾ ਝਟਕਾ ਧੀਰੇ ਸੇ ਲੱਗੇ ਵਾਲੀ ਗੱਲ ਹੋ ਜਾਏ। ਠੀਕ ਹੈ, ਤੇ ਉਹਦੀ ਜਿਹੜੀ ਗੱਲ ਹੈ ਕਿ ਇਕੋਨਮੀ ਸੌਫਟ ਲੈਂਡਿੰਗ ਕੀ ਹੁੰਦੀ ਹੈ ਬੇਸਿਕਲੀ, ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਇੱਕ ਲਾਈਨ 'ਚ ਇਹ ਦੱਸਿਆ ਜਾ ਸਕਦਾ ਕਿ ਸੌਫਟ ਲੈਂਡਿੰਗ ਬੇਸਿਕਲੀ ਸੌਫਟ ਲੈਂਡਿੰਗ ਹੈ ਜੇ ਆਪਾਂ ਤੁਸੀਂ ਜਹਾਜ਼ 'ਚ ਟਰੈਵਲ ਕੀਤਾ ਆ, ਤੁਸੀਂ ਜਾਂ ਪਲੇਨ ਲੈਂਡ ਕਰਦਾ ਆ, ਇੱਕ ਉਹ ਲੈਂਡ ਕਰਦਾ ਹੈ ਬੜੇ ਆਰਾਮ ਨਾਲ, ਪਤਾ ਵੀ ਨਹੀਂ ਲੱਗਦਾ ਕਿ ਲੈਂਡ ਹੋ ਗਿਆ। ਹਾਂਜੀ ਇੱਕ ਝਟਕਾ ਇੰਨਾ ਪੈਂਦਾ ਕਿ ਬੰਦਾ ਪਿਛੇ ਸੀਟ ਤੇ ਬੈਠਾ ਮੁੱਢਲੀ ਸੀਟ ਤੇ ਆ ਜਾਂਦਾ ਹੈ ਜੀ। ਉਹੀ ਮੈਂ ਗੱਲ ਕੀਤੀ ਸੀਗੀ ਕਿ ਇੱਕ ਤਾਂ ਸਿਨੈਰੀਓ ਉਹ ਹੈ ਕਿ ਜਿੱਥੇ ਤੁਸੀਂ ਪੈਰਾਸ਼ੂਟ ਲਾ ਕੇ ਥੱਲੇ ਉਤਰਦੇ ਹੋ ਜੀ। ਦੂਸਰਾ ਉਹ ਹੈ ਕਿ ਜਦੋਂ ਪੈਰਾਸ਼ੂਟ ਨਾ ਖੁੱਲੇ ਫਿਰ ਉਦੋਂ ਡਿਪੈਂਡ ਕਰਦਾ ਕਿੰਨੀ ਉਚਾਈ ਤੇ ਬੰਦ ਹੋਇਆ ਪੈਰਾਸ਼ੂਟ। ਰਾਈਟ, ਨਹੀਂ ਤੁਹਾਡੀ ਗੱਲ ਸਹੀ ਆ ਜੀ। ਸੋ ਇਟ ਇਜ਼ ਅ ਸਿਨੈਰੀਓ ਵੇਅਰ ਇਕੋਨਮੀ slows just enough to curb inflation without tumbling into a recession। ਮੇਰੇ ਖਿਆਲ ਹਰ ਤੱਕ ਤੇ ਬੜਾ ਸੋਹਣਾ ਮੇਨਟੇਨ ਕੀਤਾ ਜਾ ਰਿਹਾ। ਇੰਨਾ ਜ਼ੋਰ ਦੀ ਝਟਕਾ ਲੋਕਾਂ ਨੂੰ ਪਿਆ ਨਹੀਂ ਗਾ, ਲੋਕੀ ਹਲੇ ਵੀ ਆਊਟਸਾਈਡ ਜਾ ਕੇ ਖਾ ਰਹੇ ਆ, ਪੀ ਰਹੇ ਆ, ਸ਼ਾਪਿੰਗ ਚੱਲ ਰਹੀ ਹੈ। ਸੋ ਬਲੈਕ ਫਰਾਈਡੇ ਤੇ ਪਤਾ ਨਹੀਂ ਕਿਹੜੇ ਕਿਹੜੇ ਫਰਾਈਡੇ ਆਏ ਆ ਪਿੱਛੇ ਜੇ, ਲੋਕਾਂ ਨੇ ਸ਼ਾਪਿੰਗਾਂ ਕੀਤੀਆਂ, ਮਾਰਕੀਟ ਬਿਜ਼ੀ ਰਹੀ ਹੈ। ਸੋ ਥੋੜ੍ਹਾ ਜਿਹਾ ਇਹਨਾਂ ਕਈਆਂ ਨੂੰ ਤਾਂ ਪਿਆ, ਡਿਪੈਂਡ ਕਰਦਾ ਤੁਸੀਂ ਕਿਹੜੇ ਪ੍ਰੋਫੈਸ਼ਨ 'ਚ ਹੈਗੇ ਹੋ। ਸੋ ਕਹਿੰਦੇ ਆ ਕਿ ਕੈਨੇਡਾ ਹੈਜ਼ ਸੋ ਫਾਰ ਮੈਨੇਜਡ ਟੂ ਅਵੋਇਡ ਦਾ ਡਰੈਡਡ ਆਰ ਵਰਡ। ਆਰ ਵਰਡ ਹੈਗਾ ਰਿਸੈਸ਼ਨ ਵਰਡ। ਸੋ ਜਿਹਨੂੰ ਕਿ ਕਹਿੰਦੇ ਆ ਕਿ ਜੇ ਲਗਾਤਾਰ 2 ਕੁਆਰਟਰ ਜਿਹੜੇ ਇੱਕ ਦੇ ਪਿੱਛੇ ਆਉਂਦੇ ਆ, ਵਨ ਆਫਟਰ ਦਾ ਅਦਰ, ਜੇ ਉਹਨਾਂ ਦੇ ਵਿੱਚ ਨੈਗੇਟਿਵ GDP ਗਰੋਥ ਹੋਏ 2 ਵਾਰੀ 2 ਕੁਆਰਟਰ ਦੇ ਵਿੱਚ, ਉਹਨੂੰ ਇਹ ਅਨਾਊਂਸ ਕਰ ਦਿੰਦੇ ਆ ਕਿ ਜੀ ਇਹ ਰਿਸੈਸ਼ਨ ਆ ਗਈ ਹੈ। ਰਾਈਟ। ਪਰ ਇਹਨਾਂ ਨੇ ਹੁਣ ਪਤਾ ਨਹੀਂ ਪਿੱਛੇ ਜੇ ਕਿਹੜਾ ਫਾਰਮੂਲਾ ਲਗਾਇਆ ਕਿ ਜਦੋਂ ਤੀਜਾ ਕੁਆਰਟਰ ਨੈਗੇਟਿਵ ਗਿਆ ਤੇ ਇਹਨਾਂ ਨੇ ਕਿਹਾ ਜੀ ਨਹੀਂ ਦੂਜਾ ਕੁਆਰਟਰ ਵੀ ਨੈਗੇਟਿਵ ਸੀਗਾ, ਪਰ ਇਹਨਾਂ ਨੇ ਕਿਹਾ ਜੀ ਕੁਝ ਗੜਬੜ ਹੋ ਗਈ ਸੀ ਡਾਟਾ 'ਚ, ਤੇ ਇਹਨਾਂ ਨੇ ਫਿਰ ਉਹਨੂੰ ਪੋਜ਼ਿਟਿਵ ਕਰ ਦਿੱਤਾ, 0.6 ਪੋਜ਼ਿਟਿਵ ਕਰ ਦਿੱਤਾ ਸ਼ਾਇਦ, ਜੇ ਮੈਨੂੰ ਨੰਬਰ ਮੈਂ ਗਲਤ ਨਹੀਂ ਬੋਲ ਰਿਹਾ। ਤੇ ਲੋਕਾਂ ਨੇ ਤਾਂ ਬੜਾ ਕਿਹਾ ਸੀਗਾ ਕਿ ਆਰ ਵਰਡ ਬੇਸਿਕਲੀ ਇਜ਼ ਨਾਟ ਅ ਰਿਸੈਸ਼ਨ ਦੀਸ ਡੇਜ਼, ਇਟ ਇਜ਼ ਰਿਵੀਜ਼ਨ ਆਫ ਡੇਟਾ। ਬਹੁਤ ਜੀ ਇੱਕ ਚੀਜ਼ ਹੋ ਰਿਹਾ, ਦੇਖੋ ਜਿਹੜਾ ਆਪਾਂ ਗੱਲ ਕਰਦੇ ਹਾਂ ਰਿਸੈਸ਼ਨ ਦੀ, ਅਗਰ ਤੁਸੀਂ ਸੋਚ ਕੇ ਦੇਖੋ ਮਾੜਾ ਜਿਹਾ, ਆਪਾਂ ਫਿਰ ਕਾਮਨ ਸੈਂਸ ਦੀ ਗੱਲ ਕਰਦੇ ਹਾਂ, ਆਪਾਂ ਹਮੇਸ਼ਾ ਕਾਮਨ ਸੈਂਸ ਦੀ ਗੱਲ ਕਰਦੇ ਹਾਂ। ਜੇ ਤੁਹਾਡੇ ਕੋਲ ਜੌਬ ਹੈ ਨਹੀਂ ਗੀ, ਤੁਹਾਡੀ ਕੋਈ ਇਨਕਮ ਹੈ ਨਹੀਂ ਗੀ, ਤੁਹਾਡੇ ਲਈ ਹਰ ਵੇਲੇ ਰਿਸੈਸ਼ਨ ਹੈ। ਜੇ ਤੁਹਾਡੇ ਕੋਲ ਕੰਮ ਹੈਗਾ, ਜੌਬ ਹੈਗੀ, ਤੁਹਾਡਾ ਰਿਸੈਸ਼ਨ ਵਿੱਚ ਵੀ ਰਿਸੈਸ਼ਨ ਨਹੀਂ ਹੈਗਾ ਤੁਹਾਡੇ ਕੋਲ। 100% ਸਹੀ ਗੱਲ ਹੈ ਜੀ, ਇੱਦਾਂ ਹੀ ਹੁੰਦਾ। ਸੋ ਇਹ ਜਿਹੜੀ ਗੱਲ ਕਹਿੰਦੀ ਹੈ ਰਿਸੈਸ਼ਨ, ਇਹ ਕਿਸੇ ਬੰਦੇ ਲਈ ਵੀ, ਇੰਡੀਵਿਜੂਅਲ ਵੀ ਆ ਤੇ ਗਰੁੱਪ ਵੀ ਹੈਗਾ ਆ। ਗਰੁੱਪ ਮੀਨ ਜਿੱਦਾਂ ਕੰਟਰੀ ਹੈ, ਗਵਰਨਮੈਂਟ ਕਹਿੰਦੀ ਹੈ ਰਿਸੈਸ਼ਨ ਆ ਜੀ। ਜਿਹੜੇ ਰਿਸੈਸ਼ਨ ਕਹਿੰਦੇ ਆ ਮਤਲਬ ਸਾਡੀ ਜਿਹੜੀ ਆ ਆਮਦਨ ਘੱਟ ਤੇ ਖਰਚਾ ਜ਼ਿਆਦਾ ਜੀ। ਰਾਈਟ, ਜਿੱਦਾਂ ਤੁਸੀਂ ਕੱਲ ਕਹਿੰਦੇ ਸੀ ਆਮਦਨੀ 8 ਨਹੀਂ ਖਰਚਾ ਰੁਪਈਆ ਜੀ। ਤੇ ਜੇ ਤੁਹਾਡੇ ਆਪਣੇ ਘਰ 'ਚ ਇੰਡੀਵਿਜੂਅਲ ਤੁਹਾਡੇ ਕੋਲ ਤੁਹਾਡੇ ਇਹੀ ਹਾਲ ਹੈ ਤਾਂ ਤੁਹਾਡੇ ਹਰ ਵੇਲੇ ਰਿਸੈਸ਼ਨ ਆ ਜੀ। ਬਿਲਕੁਲ ਸਹੀ ਗੱਲ ਹੈ ਜੀ। ਦੈਟਸ ਬੇਸਿਕ ਸਿੰਪਲ ਟਰਮ ਦੇ ਵਿੱਚ ਜਿਹੜੀ ਆਪਾਂ ਗੱਲ ਕੀਤੀ ਸੌਫਟ ਲੈਂਡਿੰਗ ਦੀ, ਔਰ ਇਹੀ ਆ ਕਿ ਤੁਹਾਨੂੰ ਇੱਕਦਮ ਸਿੱਟਣਾ ਜ਼ਮੀਨ ਤੇ ਜਾਂ ਹੌਲੀ ਹੌਲੀ ਉਤਾਰਨਾ, ਵੀ ਤੂੰ ਪੈਰ ਲਾ ਕੇ ਖੜਾ ਹੋ ਜਾ ਪਹਿਲਾਂ, ਫਿਰ ਬਹਿ ਜਾਏ। ਬਿਲਕੁਲ ਸਹੀ ਗੱਲ ਹੈ। ਸੋ ਬੇਸਿਕਲੀ ਕਹਿੰਦੇ ਕਿ ਕੈਨੇਡਾ ਦੇ ਵਿੱਚ ਸੌਫਟ ਲੈਂਡਿੰਗ ਜਿਹੜੀਆਂ ਨੇ ਕੋਈ ਇੰਨੀਆਂ ਰੇਅਰ ਨਹੀਂ ਗਈਆਂ ਜਿੰਨੀਆਂ ਕਿ ਲੋਕੀ ਸ਼ਾਇਦ ਸੋਚ ਰਹੇ ਹਨ। ਇਹ ਮੈਨੇਜ ਕਰ ਲੈਂਦੇ ਆ। ਇਹ ਜਿਹੜੀ ਆਪਣੀ CIBS ਦੇ ਇਕੋਨੋਮਿਸਟ ਹੈਗੇ ਆ, ਐਵਰੀ ਸ਼ੈਨਫੈਲਡ ਐਂਡ ਐਲੀ ਜੈਫਰੀ, ਇਹਨਾਂ ਨੇ ਆਪਣੇ ਇੱਕ ਰੀਸੈਂਟ ਪੇਪਰ 'ਚ ਲਿਖਿਆ ਕਿ ਇਹਨਾਂ ਨੇ ਫਿਰ ਹਿਸਟੋਰੀਕਲ ਪੇਸ ਵੀ ਸਟੱਡੀ ਕੀਤਾ ਕਿ ਟਰੈਂਡ ਕੀ ਚੱਲਦਾ ਆ ਰਿਹਾ, ਕਿੱਦਾਂ ਇਹ ਸੌਫਟ ਲੈਂਡਿੰਗ ਅਤੇ ਰੇਟ ਕੱਟ ਦਾ ਕੀ ਹਿਸਾਬ ਕਿਤਾਬ ਹੈਗਾ। ਠੀਕ ਹੈ ਜੀ। ਸੋ ਉਹਦੇ ਬਾਰੇ ਇਹਨਾਂ ਨੇ ਕੋਈ ਚਾਰਟ ਦਿੱਤਾ ਕਿ ਮੈਮਰੀਜ਼ ਇੰਨੀਆਂ ਜਿਹੜੀਆਂ ਨੇ ਹੈਗੀਆਂ ਨੇ ਸਾਡੇ ਕੋਲ ਮੈਮਰੀਜ਼, ਉਹ ਕਹਿੰਦੇ ਅਸੀਂ ਸਾਂਝੀਆਂ ਜ਼ਰੂਰ ਕਰਨੀ ਚਾਹਾਂਗੇ ਕਿ
ਇਹ ਮੈਮਰੀਜ਼ ਹੈ ਕਿ ਬੇਸਿਕਲੀ ਦੇ ਆਰ ਫਿਕਲ, ਜਿਹਨੂੰ ਕਹਿੰਦੇ ਆ ਕਿ ਬਹੁਤ ਤੇਜ਼ੀ ਨਾਲ ਬਦਲਦੀਆਂ ਨੇ, ਖਾਸ ਕਰਕੇ ਜਿਵੇਂ ਇੰਟਰਸਟ ਰੇਟ ਇੱਕਦਮ ਫਲਕਚੁਏਟ ਕਰਦਾ, ਫਿਕਲ ਹੈਗੇ। ਸੋ ਟਿਪੀਕਲੀ ਰਿਕਾਲ ਕਰ ਸਕਦਾ ਮੋਸਟ ਡਰਾਮੈਟਿਕ ਇਕਨੋਮਿਕ ਟਰਨਿੰਗ ਪੁਆਇੰਟਸ ਨੂੰ ਜੇ ਤੁਸੀਂ ਕੰਸੀਡਰ ਕਰਕੇ ਚੱਲਦੇ ਹੋ, ਤੇ ਫਿਰ ਦੇਖਦੇ ਹੋ ਕਿ ਕਿੱਦਾਂ ਡੇਟਾ ਉਹਨੇ ਟਰਮੋਇਲ ਘੱਟ ਕੀਤਾ ਕਿ ਜ਼ਿਆਦਾ ਕੀਤਾ ਟਰਮੋਇਲ। ਸੋ ਉਹਦੇ 'ਤੇ ਇਹਨਾਂ ਨੇ ਕੁਛ ਡੇਟਾ ਜਿਹੜਾ ਉਸ ਇੱਥੇ ਚਾਰਟ ਜਿਹਾ ਬਣਾ ਕੇ ਦਿੱਤਾ। ਆਈ ਵਿਸ਼ ਆਈ ਕੁਡ ਸ਼ੇਅਰ ਇਟ, ਪਰ ਨਹੀਂ ਕੀਤਾ ਜਾਣਾ ਇਸ ਟਾਈਮ ਦੇ ਉੱਤੇ। ਸੋ ਕਹਿੰਦੇ ਆ ਕਿ ਕੁਆਟਰ ਜਿਹੜਾ 4th ਆ 2014 ਦਾ, ਉਦੋਂ ਜਿਹੜੀ ਲੈਂਡਿੰਗ ਹੋਈ ਸੀ ਇਕੋਨਮੀ ਦੀ ਸੌਫਟਿਸ਼ ਸੀਗੀ। ਉਦੋਂ ਕੀ ਹੋਇਆ ਸੀਗਾ ਕਿ ਆਇਲ ਪ੍ਰਾਈਸ ਦਾ ਕ੍ਰੈਸ਼ ਹੋਇਆ ਸੀਗਾ। ਆਇਲ ਪ੍ਰਾਈਸ ਕ੍ਰੈਸ਼ ਹੋਏ ਸੀਗੇ। ਹੁਣ ਸਾਨੂੰ ਤਾਂ ਉਦੋਂ ਇੰਨੀ ਸਮਝ ਨਹੀਂ ਸੀ, ਡਾਟਾ ਨੂੰ ਇੰਨਾ ਕਦੇ ਸੋਚਿਆ ਹੀ ਨਹੀਂਗਾ ਕਿ ਇੱਦਾਂ ਦਾ ਹੈਗਾ। ਹਾਲਾਂਕਿ ਮੈਨੂੰ ਉਸ ਟਾਈਮ 'ਤੇ 5 ਕੁ ਸਾਲ ਰੀਅਲ ਐਸਟੇਟ 'ਚ ਹੋ ਗਏ ਸੀਗੇ, ਪਰ ਵੀ ਨੈਵਰ ਸਟੱਡੀ ਡੇਟਾ ਐਜ਼ ਵੀ ਆਰ ਸਟੱਡਿੰਗ these days on daily basis। ਤੇ ਬਿਲੋ ਨਿਊਟਰਲ ਰਹੇ ਜੀ ਆਫਟਰ 2 years, ਇਹ ਰੇਟ ਦੀ ਗੱਲ ਹੋ ਰਹੀ ਆ। ਉਸ ਤੋਂ ਬਾਅਦ ਕਹਿੰਦੇ ਜੀ ਇਨਫਲੇਸ਼ਨ ਆਫਟਰ 2 years ਬੜੀ ਲੋਅਰ ਰਹੀ ਆ, ਕੰਟਰੋਲ ਰਹੀ ਆ। ਤੇ ਜਿਹੜਾ ਆਊਟਪੁੱਟ ਗੈਪ ਰਿਹਾ ਉਹ ਕਿ 2% ਰਿਹਾ, ਹੁਣ ਪਤਾ ਨਹੀਂ ਆਊਟਪੁੱਟ ਗੈਪ ਜਿਹੜਾ ਇਟ ਇਜ਼ ਟੂ ਕੰਪਲੀਕੇਟਡ ਜੀ। ਪਰ ਐਨੀਵੇਜ਼ 2006 ਦੇ ਵਿੱਚ ਸੈਕਿੰਡ ਕੁਆਰਟਰ 'ਚ ਹਾਰਡ ਕ੍ਰੈਸ਼ ਹੋਇਆ। ਡੋਮੈਸਟਿਕ ਡਿਮਾਂਡ ਜਿਹੜੀ ਸੀਗੀ ਉਹ ਬਹੁਤ ਵੱਧ ਗਈ ਤੇ ਗ੍ਰੋਸ ਫੋਰਨ ਕੰਜ਼ੰਪਸ਼ਨ ਦੇ ਨਾਲੋਂ। ਫਿਰ 2000 ਦੇ ਵਿੱਚ ਵੀ ਕੁਆਟਰ 4th ਦੇ ਵਿੱਚ ਹੋਇਆ ਸੌਫਟ, ਕੋਈ .com ਬਬਲ ਆਇਆ। ਯਾਦ ਹੈ ਤੁਹਾਨੂੰ ਜਦੋਂ 2000 ਕਹਿੰਦੇ ਸੀ ਕੰਪਿਊਟਰ ਜਿਹੜੇ ਕ੍ਰੈਸ਼ ਹੋ ਜਾਣਾ ਜੀ, ਆਹ ਹੋ ਜਾਣਾ ਜੀ, ਉਹ ਹੋ ਜਾਣਾ। I have experienced that। Y2K। ਹਾਂਜੀ, ਮੈਂ ਉਹਦੇ ਵਿੱਚ ਕਲੌਕ ਨਹੀਂ ਕੰਮ ਕਰਦੇ ਸੀਗੇ, ਉਹਦੇ ਸਿਸਟਮ ਸੀਗਾ ਉਹ 2000 ਤੋਂ ਉੱਪਰ ਸੈੱਟ ਨਹੀਂ ਸੀ ਕੀਤਾ ਗਿਆ ਡੇਟਾ ਕੈਲਕੂਲੇਟ ਕਰਨ ਲਈ, ਉਹ 0 ਆ ਜਾਂਦੇ ਪਿੱਛੇ। ਉਸ ਤੋਂ ਬਾਅਦ ਉਹਨੇ ਬੈਂਕਾਂ ਦਾ ਬੜਾ ਸਤਿਆਨਾਸ਼ ਕੀਤਾ ਕਿਉਂਕਿ ਸਾਰੇ ਟ੍ਰਾਂਜੈਕਸ਼ਨਾਂ ਜਿਹੜੀਆਂ 0 'ਤੇ ਆ ਗਈਆਂ। ਵੈਸੇ ਐਕਚੁਅਲੀ ਪੌਲ ਜੀ ਕੋਈ ਨੁਕਸਾਨ ਨਹੀਂ ਹੋਇਆ ਸੀ ਉਦੋਂ। ਆਈ ਵਾਜ਼ ਇਨਵੋਲਵਡ ਫॉर 5 years ਇਨ ਦ Y2K ਪ੍ਰੋਜੈਕਟਸ। ਰੌਲਾ ਬੜਾ ਪਿਆ ਸੀਗਾ, ਰੌਲਾ ਜ਼ਰੂਰ ਪਿਆ ਸੀ। ਕੰਪਿਊਟਰ ਬੜੇ ਵੀਕ ਸੀ, ਨਵੇਂ ਅਪਗ੍ਰੇਡ ਬੜੇ ਹੋਏ ਸੀਗੇ, ਬੈਂਕਾਂ ਨੇ ਸੌਫਟਵੇਅਰ ਅਪਗ੍ਰੇਡ ਕੀਤੇ ਸੀਗੇ ਉਸ ਟਾਈਮ ਦੇ ਉੱਤੇ, ਮੈਨੂੰ ਯਾਦ ਆ। ਔਰ ਮੇਰੇ ਲਾਈਫ ਦੇ 5 ਸਾਲ ਜਿਹੜੇ ਸੀਗੇ ਸੀ ਬਿਫੋਰ ਆਈ ਗੋਟ ਰਿਟਾਇਰਮੈਂਟ ਕੇ ਏਜ, ਲਾਈਕ ਬਿਫੋਰ 60 ਤੁਸੀਂ ਕਹਿ ਲਓ ਜੀ, ਮੈਂ US ਵਿੱਚ 5 ਸਾਲ ਇਸੇ ਕੰਮ ਤੇ ਲੱਗਾ ਹੋਇਆ ਸੀ ਜੀ, Y2K ਤੇ। ਅੱਛਾ, ਹਾਂਜੀ। ਔਰ ਪਤਾ ਨਹੀਂ ਕਿੰਨੀਆਂ ਕੰਪਨੀਆਂ ਜਿਵੇਂ ਜਾ ਕੇ ਪ੍ਰੋਜੈਕਟ ਕੀਤੇ ਆ, ਕੰਮ ਕੀਤਾ ਇਹਨੂੰ ਫਿਕਸ ਕਰਨ ਲਈ, ਪ੍ਰੋਗਰਾਮ ਸਾਰੇ ਚੇਂਜ ਕਰਨੇ ਨੇ। ਵਾਓ। Right. So I was in IT before I came into the finances from 1970 ਤੋਂ ਲੈ ਕੇ 2000 ਤੱਕ ਤੁਸੀਂ ਕਹਿ ਲਓ। ਅੱਛਾ, ਹਾਂਜੀ, ਕੀ ਬਾਤ ਹੈ। ਤੁਸੀਂ ਪੂਰੇ ਟੈਕਨੋਕ੍ਰੈਟ ਰਹੇ ਹੋ ਉਸ ਵੇਲੇ। ਹਾਂਜੀ ਕੀਤਾ ਹੈ। ਮੈਂ 70 ਯੂਨੀਵਰਸਿਟੀ ਜੁਆਇਨ ਕੀਤੀ ਸੀ ਇੰਗਲੈਂਡ, ਪੋਰਟਸਮਾਊਥ ਯੂਨੀਵਰਸਿਟੀ 74 ਚ ਫਿਨਿਸ਼ ਕੀਤੀ ਸੀ ਮਾਈ BSc ਇਨ ਕੰਪਿਊਟਰ ਸਾਇੰਸ, ਜਦੋਂ ਕਿ ਵੈਰੀ ਰੇਅਰ ਸੀ। ਅੱਛਾ ਅੱਛਾ ਅੱਛਾ, ਮੈਨੂੰ ਪਤਾ ਮੈਂ ਆਪਣੇ ਕਾਲਜ ਇੱਕੋ ਸੀ ਏਸ਼ੀਅਨ। ਅੱਛਾ, ਹਾਂਜੀ, ਫੈਂਟਾਸਟਿਕ, ਵੈਰੀ ਨਾਈਸ ਜੀ। ਦਿਸ ਇਜ਼ ਗੁੱਡ ਟੂ ਨੋ ਜੀ, ਤੁਹਾਡਾ ਕੋਲ ਕੰਪਿਊਟਿੰਗ ਸਕਿੱਲ ਹੈਗਾ ਤੇ ਇਟਸ ਫੈਂਟਾਸਟਿਕ, ਦੈਟਸ ਅਮੇਜ਼ਿੰਗ ਜੀ। ਸੋ ਗੁੱਡ ਹੈ ਜੀ, ਤੁਸੀਂ ਇੱਕ ਬੜਾ ਕੰਟਰੀਬਿਊਟ ਕੀਤਾ ਬੜਾ। ਮੈਨੂੰ ਪਤਾ ਉਦੋਂ ਦੈਟ ਵਾਜ਼ ਵੈਰੀ ਡੇਂਜਰਸ ਟਾਈਮਿੰਗ, ਤੇ ਵੀ ਵੁੱਡ ਐਵਰੀ ਡੇ ਬੀ ਲਿਸਨਿੰਗ ਟੂ ਦੀਸ ਥਿੰਗਸ ਕਿ ਜੀ ਆਹ ਹੋ ਗਿਆ ਜੀ, ਆਹ ਹੋ ਗਿਆ। ਮੈਨੂੰ ਪਤਾ Y2K ਤਾਂ ਐਵਰੀਵੇਅਰ ਸੀਗਾ। ਅਤੇ ਤੁਸੀਂ ਯਕੀਨ ਮੰਨਿਓ ਪੰਜਾਬ ਨੈਸ਼ਨਲ ਬੈਂਕ ਸਾਡਾ ਅਕਾਊਂਟ ਹੁੰਦਾ ਸੀਗਾ, ਅਤੇ ਉਹਨਾਂ ਨੇ ਸਾਰੇ ਰੈਕਡ ਪ੍ਰਿੰਟ ਕਰ ਲਏ ਸੀਗੇ ਕਿ ਇਨ ਕੇਸ ਕੁਛ ਹੋ ਜਾਏ, ਕਿਉਂ ਕਹਿੰਦੇ ਜੀ ਕੰਪਿਊਟਰ ਕਰੈਸ਼ ਹੋ ਜਾਣੇ, ਇਹ ਡਰ ਪੈ ਗਿਆ ਸੀਗਾ ਅਤੇ ਉਹ ਡੇਟਾ ਚੱਕਰ ਪੈ ਗਿਆ ਸੀਗਾ, ਕੁਛ ਇਹੋ ਜਿਹਾ ਹਿਸਾਬ ਕਿਤਾਬ ਹੋ ਗਿਆ ਸੀਗਾ। ਇਸ ਕਰਕੇ ਚਲੋ Y2K ਇਜ਼ ਓਵਰ। ਹੁਣ ਪਤਾ ਨਹੀਂ ਕਿਹੜਾ Y3K ਆ ਜਾਊ ਕਿਸੇ ਨਾ ਕਿਸੇ ਦਿਨ, ਉਹਦੀ ਵੇਟ ਕਰਾਂਗੇ ਆਪਾਂ।
ਹੁਣ ਬਾਈ 100K ਤੱਕ ਕੋਈ ਪ੍ਰੋਬਲਮ ਨਹੀਂ ਹੋਣੀ। ਅੱਛਾ, ਚਲੋ ਠੀਕ ਹੈ। ਦੈਟ ਇਜ਼ ਫੈਂਟਾਸਟਿਕ। ਉਹ ਕਹਿੰਦੇ ਆ ਜਿਹੜੇ ਸੌਫਟ ਲੈਂਡਿੰਗਸ ਨੇ ਟਿਪੀਕਲੀ ਲੀਡਸ ਟੂ ਏ ਸੌਫਟ ਐਂਡ ਗ੍ਰੈਜੂਅਲ ਪੇਸ ਆਫ ਰੇਟ ਕੱਟਸ। ਇੱਕਦਮ ਨਹੀਂ ਮਤਲਬ ਰੇਟ ਘਟਾਏ ਜਾਂਦੇ, ਹੌਲੀ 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 ਕੱਟਦੇ ਆ। ਲੋਕੀ ਹੁਣ ਇਹ ਨਾ ਐਕਸਪੈਕਟ ਕਰ ਲੈਣ ਕਿ ਜੀ 18 ਨੇ ਜਿਹੜੇ ਆ ਜੂਨ ਦੇ ਵਿੱਚ ਸਿੱਧਾ 1% ਦਾ ਫਰਕ ਪੈ ਜਾਣਾ, ਨਹੀਂ ਪੈਣ ਲੱਗਾ। ਰੇਟ ਜਿਹੜੇ ਆ ਐਲੀਵੇਟਰ ਲੈ ਕੇ ਤਾਂ ਚੜ੍ਹਦੇ ਆ ਤੇ ਪੌੜੀਆਂ ਰਾਹੀਂ ਹੌਲੀ ਹੌਲੀ ਥੱਲੇ ਆਉਂਦੇ ਆ, ਇੱਕ ਇੱਕ ਪੌੜੀ। ਉਹਨਾਂ ਨੇ 8 ਪੌੜੀਆਂ ਉਤਰਨਾ ਤਾਂ ਮਸਾਂ 1% ਜਾਂ 1.25% ਥੱਲੇ ਆਉਣਾ। ਰਾਈਟ, ਠੀਕ ਹੈ ਨਾ ਜੀ। ਦੇਖੋ ਉਹਦੇ ਦੋ ਰੀਜ਼ਨ ਹੈ ਅਪੋਲੋਜੀ ਕਿਸੇ ਚੀਜ਼ ਦਾ ਵੀ। ਤੁਸੀਂ ਸੌਫਟ ਲੈਂਡਿੰਗ ਨੂੰ ਕਹਿ ਲਓ ਜਾਂ ਗ੍ਰੈਜੂਅਲ ਕਹਿ ਲਓ ਜੀ। ਇੱਕਦਮ ਦਾ ਜਿਹੜਾ ਝਟਕਾ ਆ ਹਮੇਸ਼ਾ ਹੀ ਇਨਸਾਨ ਨੂੰ ਖਰਾਬ ਕਰਦਾ ਆ। ਜੀ ਹੁਣ ਤੁਸੀਂ ਤੁਰੇ ਜਾਂਦੇ ਆ, ਤੁਹਾਨੂੰ ਇੱਕਦਮ ਝਟਕਾ ਲੱਗੇ, ਤੁਹਾਡੀ ਗਰਦਨ ਜਿਹੜੀ ਉਹ ਬ੍ਰੇਕ ਹੋ ਸਕਦੀ ਆ। ਜਿੱਦਾਂ ਆਪਾਂ ਨੂੰ ਕਾਰ 'ਚ ਕਹਿੰਦੇ ਐਕਸੀਡੈਂਟ ਹੁੰਦਾ, ਝਟਕਾ ਲੱਗਦਾ, ਸਾਡੀ ਕਾਰ ਦੇ ਪਿੱਛੇ ਅਗਰ ਸਟਾਪਰ ਨਾ ਲੱਗਾ ਹੋਵੇ ਹੈਡ ਦੇ ਤਾਂ ਸਰ ਉਹ ਬੜਾ ਸਾਡੀ ਗਰਦਨ ਡੇਂਜਰਸ ਆ। ਬ੍ਰੇਕ ਹੋ ਸਕਦੀ ਆ। ਦੈਟ ਇਜ਼ ਜੇ ਸਾਡੀ ਡੇਂਜਰਸ। ਬੈਲਟ ਨਾ ਹੋਵੇ ਤਾਂ ਸਾਡਾ ਮੂੰਹ ਜਾ ਕੇ ਮੋਰੇ ਸਟੀਅਰਿੰਗ ਵੀਲ ਤੇ ਜਾਂ ਡੈਸ਼ਬੋਰਡ ਤੇ ਲੱਗੂਗਾ। ਇਹ ਐਬਸੋਲਿਊਟਲੀ। ਜਿਹੜੇ ਸਟੀਅਰਿੰਗ ਵੀਲ ਤੇ ਆ ਜਾਂ ਸੀਟ ਬੈਲਟ ਆ ਜਾਂ ਸਾਡੇ ਨੈਕ ਦੇ ਪਿੱਛੇ ਲਾਇਆ, ਦਿਸ ਇਜ਼ ਫॉर ਸੌਫਟ ਲੈਂਡਿੰਗ। ਜੀ ਜੀ ਤੇ ਤੁਹਾਨੂੰ ਜਿਹੜੀ ਆ ਪੇਨ ਘੱਟ ਹੋਵੇ, ਦੁੱਖ ਘੱਟ ਹੋਵੇ। ਇੱਥੋਂ ਜਿਹੜੇ ਇਹ ਵਰਡ ਯੂਜ਼ ਕੀਤੇ ਜਾਂਦੇ ਆ ਜਾਂ ਇਹ ਪ੍ਰੋਸੈਸ ਕੀਤਾ ਜਾਂਦਾ ਆ, ਇਹ ਵੀ ਇਸੇ ਕਰਕੇ ਆ ਕਿ ਸਾਡੀ ਇਨਸਾਨੀਅਤ ਨੂੰ ਜਾਂ ਸਾਡੇ ਜਿਹੜੇ ਪਬਲਿਕ ਆ, ਜਿਹੜੇ ਲੋਕ ਆ, ਉਹਨਾਂ ਨੂੰ ਇੱਕਦਮ ਝਟਕਾ ਨਾ ਪਵੇ। ਜੀ ਹੁਣ ਇੱਕਦਮ ਕਿਸੇ ਲਈ 2% ਤੋਂ 5% ਰੇਟ ਵਧਾ ਦੇਣਾ ਤਾਂ ਸਾਰੀ ਦੁਨੀਆ ਹਿਲ ਜਾਏਗੀ। ਤੇ ਜੇ ਤੁਸੀਂ ਉਹਨੂੰ ਗ੍ਰੈਜੂਅਲ ਕਰ ਰਹੇ ਆ, ਦੇ ਮੇਕਿੰਗ ਯੂਜ਼ ਟੂ ਇਟ ਸਲੋਲੀ। ਜੀ ਕਿਉਂਕਿ ਤੁਹਾਨੂੰ ਯੂਜ਼ ਟੂ ਕਰ ਰਿਹਾ ਸਲੋਲੀ ਤੇ ਤੁਸੀਂ ਆਪਣੇ ਜਿਹੜੇ ਇਨਕਮ ਖਰਚੇ ਆ ਜਾਂ ਹੋਰ ਕੁਝ ਉਹਨੂੰ ਵੀ ਉਹਦੇ ਮੁਤਾਬਕ ਸਲੋਲੀ ਚੇਂਜ ਕਰ ਰਹੇ ਆ ਜਾਂ ਵਧਾ ਰਹੇ ਜਾਂ ਘਟਾ ਰਹੇ ਆ। ਜੀ ਬਿਲਕੁਲ ਸਹੀ ਗੱਲ ਹੈ। ਸੋ ਸੌਫਟ ਲੈਂਡ ਦਾ ਮਤਲਬ ਇਹ ਹੀ ਆ ਕਿ ਤੁਹਾਨੂੰ ਜ਼ਿਆਦਾ ਤਕਲੀਫ ਨਾ ਹੋਵੇ। ਤਕਲੀਫ ਤਾਂ ਹੋਣੀ ਆ ਪਰ ਜ਼ਿਆਦਾ ਨਾ ਹੋਵੇ। ਤਕਲੀਫ ਤੇ ਹੋਣੀ ਆ ਪਰ ਜ਼ਿਆਦਾ ਨਾ ਹੋਵੇ। ਉਹ ਕਹਿੰਦੇ ਆ ਕਿ ਅੱਜ ਕੱਲ੍ਹ ਦੇ ਕੰਟੈਕਸਟ ਦੇ ਵਿੱਚ ਇਹ ਕਿੱਦਾਂ ਅਪਲਾਈ ਕਰਦੀ ਆ। ਐਵਰੇਜ ਤੌਰ 'ਤੇ ਦੇਖਿਆ ਜਾਵੇ, ਜਿਹੜਾ ਸਕੈਨਰ ਦੇ ਵਿੱਚ ਜਿਹੜੇ ਇਹ ਸਾਈਕਲ ਘਟਦੇ ਆ, ਤੁਹਾਡੇ ਮਤਲਬ ਸੌਫਟ ਲੈਂਡ ਦੀ ਗੱਲ ਕਰਦੇ ਹਾਂ ਆਪਾਂ, ਹੌਲੀ ਹੌਲੀ ਜਾਂਦੀ ਆ। ਇਹ ਕਹਿੰਦਾ ਇਹਨੂੰ ਤਕਰੀਬਨ 6 ਕੁਆਟਰ, 6 ਤੀਆ 18 ਮਹੀਨੇ ਜਿਹੜੇ ਆ ਲੱਗ ਜਾਂਦੇ ਆ। ਵੈਸੇ ਵੀ ਕਹਿੰਦੇ ਜੋ ਰੇਟ ਉੱਪਰ ਨੀਚੇ ਹੁੰਦੇ ਆ ਤਾਂ ਉਹਨੂੰ ਐਡਜਸਟ ਹੁੰਦੇ 12 ਤੋਂ 18 ਮਹੀਨੇ ਦਾ ਟਾਈਮ ਲੱਗਦਾ। ਲੈਗਡ ਇਫੈਕਟ ਜਿਹੜਾ ਜੀ ਇਹ ਬੜਾ ਸੋਚਣ ਵਾਲੀ ਗੱਲ ਆ। ਜਿਵੇਂ ਪਲੇਨ ਨੂੰ ਤੁਸੀਂ ਮੰਨ ਲਓ ਕਿਸੇ ਏਅਰਪੋਰਟ 'ਤੇ ਲੈਂਡ ਕਰਨਾ, ਤੁਹਾਨੂੰ ਪਤਾ ਹੁੰਦਾ ਕਿ ਵੀ ਇੰਨੀ ਸਪੀਡ 'ਤੇ ਇਹਨੂੰ ਇੱਥੇ ਟੱਚ ਕਰਨਾ ਤਾਂ ਫਿਰ ਇਸ ਤੋਂ ਪਹਿਲਾਂ ਮੈਂ ਸਪੀਡ ਕਿੱਥੇ ਕਿੱਥੇ ਘਟਾਉਣੀ ਆ। ਜੇ ਪਹਿਲੇ ਸਪੀਡ ਘਟਾਤੀ ਉਹ ਕ੍ਰੈਸ਼ ਲੈਂਡ ਹੋ ਜਾਣੀ ਆ, ਕਿਉਂਕਿ ਉਹ ਏਅਰਪੋਰਟ ਤੋਂ ਪਹਿਲਾਂ ਹੀ ਆ ਜਾਣਾ ਉਹਨੇ, ਕਿਉਂਕਿ ਉਹਦੀ ਆਲਟੀਟਿਊਡ ਤੇ ਉਹਦੀ ਸਪੀਡ ਦੋਨੇ ਵੇਰੀ ਹੁੰਦੀਆਂ ਉਹਦੀਆਂ ਪਲੇਨ ਦੀਆਂ। ਸਿਮਿਲਰ ਸਿਨੈਰੀਓ ਜਿਹੜਾ ਤੁਹਾਡਾ ਇਕੋਨਮੀ ਨੂੰ ਕੰਟਰੋਲ ਕਰਨ 'ਤੇ ਲੱਗਦਾ। ਹੁਣ ਸਮਝ ਲਓ ਟਿਫ ਮੈਕਲਮ ਸਾਹਿਬ ਪਾਇਲਟ ਨੇ, ਇਕੋਨਮੀ ਦਾ ਜਹਾਜ਼ ਉਡਾ ਰਹੇ ਆ। ਉਹਨਾਂ ਨੂੰ ਪਤਾ ਕਿ ਮੈਂ 2% 'ਤੇ ਆ ਕੇ ਰੁਕਣਾ, ਅਤੇ ਉਹਨਾਂ ਨੂੰ ਇਹ ਵੀ ਪਤਾ ਕਿ 2% 'ਤੇ ਰੁਕਣ ਦਾ ਮਤਲਬ ਇਹ ਨਹੀਂ ਆ ਕਿ 2% 'ਤੇ ਉਹਨਾਂ ਨੇ ਬ੍ਰੇਕਾਂ ਲਾਉਣੀਆਂ। ਉਹਨਾਂ ਨੇ ਪਿੱਛੋਂ ਲਾਉਣੇ ਸ਼ੁਰੂ ਕਰ ਦੇਣੇ ਬ੍ਰੇਕਾਂ, ਤਾਂ ਕਿ ਹੌਲੀ ਹੌਲੀ 2% 'ਤੇ ਆ ਕੇ ਗੱਡੀ ਰੁਕ ਜਾਏ। ਜੀ ਤੁਹਾਨੂੰ ਉਹ ਸ਼ੇਅਰ ਕਰਦੀ ਇਹ ਗੱਲ ਤੁਸੀਂ ਹੁਣ ਕੀਤੀ ਹੈ ਲੈਂਡਿੰਗ ਦੀ, ਪਲੇਨ ਦੀ। ਆਪਾਂ ਪਲੇਨ ਵਿੱਚ ਉਡਾ ਚੁੱਕੇ ਹਾਂ। ਰਹਿਣ ਦਿਓ ਚੌਹਾਨ ਸਾਹਿਬ, ਤੁਸੀਂ ਇੱਦਾਂ ਹੀ ਛੱਡੀ ਮੈਂ ਜਾਂਦੇ ਕਰ ਚੁੱਕਾ ਜੀ। ਮੈਂ 12 ਲੈਸਨ ਲਏ ਸੀ ਸਿੰਗਲ ਇੰਜਨ ਪਲੇਨ ਤੇ। ਆਈ ਹੈਵ ਫਲੋਨ few hundred miles, not a lot but few hundred miles। ਤੁਸੀਂ ਕਿਹੜੀ ਚੀਜ਼ ਨਹੀਂ ਕੀਤੀ ਮੈਨੂੰ ਉਹਦੇ ਬਾਰੇ ਦੱਸੋ। ਪਤਾ ਨਹੀਂ ਮੈਨੂੰ, ਨਹੀਂ ਐਕਸਪੀਰੀਅੰਸ ਕਰ ਚੁੱਕਾ ਮੈਂ ਇਸ ਗੱਲ ਦਾ, ਔਰ ਉਸ ਗੱਲ ਦਾ ਮੈਂ ਪ੍ਰਾਊਡ ਹਾਂ ਕਿ ਮੈਨੂੰ ਨੌਲੇਜ ਹੈ ਕੁਛ। Fantastic, that is phenomenal, that is phenomenal sir। And that I did at the age of 60। Hats off to you ਜੀ, fantastic। At the age of 60 ਮੈਂ ਕੀਤਾ। 59 ਦੇ ਵਿੱਚ ਮੈਂ age of 59 started learning in You America। like adrenaline pumping through your blood?
I don't know who is ਤੁਹਾਨੂੰ that. ਐਡਰੇਨਲਿਨ ਦਾ ਰਸ਼ ਚਾਹੀਦਾ ਬੇਸਿਕਲੀ। ਕਹਿੰਦੇ ਯੂ ਨੀਡ ਟੂ ਗੈਟ ਹਾਈ। ਤੁਹਾਡੇ ਲਈ ਹਾਈ ਜਿਹੜਾ ਇਹ ਐਡਵੈਂਚਰ ਹੋ ਗਿਆ। ਹਾਂਜੀ। ਹਾਂ, ਤੇ ਮੈਂ ਵੈਸੇ ਸਰਬਜੀਤ ਨਾਲ ਗੱਲ ਕਰੂੰਗਾ ਜਦੋਂ ਅਗਲੀ ਵਾਰੀ ਆਉਂਦੀ ਆ ਕਿ ਜੇ ਤੁਸੀਂ ਲਾਈਫ ਇੰਸ਼ੋਰੈਂਸ ਲਿੱਤੀ ਹੋਈ ਆ ਐਂਡ ਇਫ ਯੂ engage in dangerous adventurous games, ਲਾਈਫ ਇੰਸ਼ੋਰੈਂਸ ਪਾਲਿਸੀ ਦਾ ਕਲੇਮ ਤੁਹਾਨੂੰ ਨਾ ਵੀ ਮਿਲ ਸਕਦਾ ਕਿ ਦੇ ਕੈਨ ਰਿਫਿਊਜ਼ ਦਾ ਕਲੇਮ ਕਿ ਭਾਈ ਤੁਹਾਡਾ ਪ੍ਰੋਫਾਈਲ ਜਿਹੜਾ ਸੀ ਉਹ ਪਾਇਲਟ ਬਣਨ ਦਾ ਜੇ ਹੈਗਾ ਤੇ ਭਾਈ ਸਤਿ ਸ੍ਰੀ ਅਕਾਲ ਆ, ਅਸੀਂ ਉਹਨੂੰ ਮਾਈਨਸ ਕਰਦਾ। better reconsider your insurance. ਰੀਕਨਸੀਡਰ ਯੂਰ ਇੰਸ਼ੋਰੈਂਸ। ਜੇ ਤੁਸੀਂ ਰੈਗੂਲਰ ਫਲਾਇਰ ਵੀ ਹੈਗੇ ਹੋ ਤਾਂ ਵੀ ਉਹ ਕਹਿੰਦੇ ਵੀ ਸਾਨੂੰ ਸੋਚਣਾ ਪੈਣਾ, ਤੁਸੀਂ ਤਾਂ ਰੋਜ਼ ਹੀ ਜਹਾਜ਼ 'ਤੇ ਚੜ੍ਹੇ ਰਹਿੰਦੇ ਹੋ ਐਂਡ ਦੈਟ ਐਨਹਾਂਸ ਇਜ਼ ਦਾ ਰਿਸਕ। ਸੋ ਇਸ ਕਰਕੇ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਲੋਕਾਂ ਨੂੰ ਕਿ ਭਾਈ ਕਰਨਾ ਕੀ ਹੈ। ਸੋ ਐਨੀਵੇਜ਼ ਕਹਿੰਦੇ ਜੀ ਜਿਹੜੇ ਹੁਣ ਦੇ ਹਾਲਾਤ ਚੱਲ ਰਹੇ ਆ, ਮੌਜੂਦਾ ਹਾਲਾਤ ਜਿਹਦੇ ਨਾਲ ਕਿ ਬੈਂਕ ਆਫ ਕੈਨੇਡਾ ਨੂੰ ਘੱਟੋ ਘੱਟ ਜਿਹੜੇ ਰੇਟ 2.5% ਤੋਂ 3% ਦੀ ਰੇਂਜ 'ਚ ਲੈ ਕੇ ਆਉਣੇ ਆ, ਇਹ ਹੋਊਗਾ ਕੋਈ 2025 ਦੇ ਐਂਡ ਤੱਕ। ਸਲੋ ਲੈਂਡਿੰਗ ਹੋਣੀ ਆ। ਸੋ ਇਹਦਾ ਮਤਲਬ ਹੈ ਕਿ ਜਿਹੜੀ ਮਿਡ ਈਜ਼ਿੰਗ ਨੂੰ ਐਕਸਪੈਕਟ ਕੀਤਾ ਜਾ ਰਿਹਾ ਕਿ ਇਹ ਪਹਿਲੀ ਐਡਜਸਟਮੈਂਟ ਕਰਨਗੇ ਰੇਟਾਂ ਦੇ ਵਿੱਚ। ਯਕੀਨ ਮੰਨਿਓ ਲੋਕਾਂ ਨੂੰ ਬੜਾ ਸੁੱਖ ਦਾ ਸਾਹ ਆਉਣਾ ਉਹਦੇ ਨਾਲ। ਪਰ ਪਾਲ ਜੀ 2025 ਚ ਹੋਰ ਕੀ ਹੋਣਾ ਆ? 2025 ਹੋਰ ਕੀ ਹੋਣਾ? ਇਲੈਕਸ਼ਨ ਕੈਨੇਡਾ 'ਚ। ਇੱਕ ਹੋਰ ਵੀ ਚੀਜ਼ ਹੋਣੀ ਹੈ, 2024 ਖਤਮ ਹੋਣਾ। ਉਹ ਵੀ ਹੋਣਾ, ਉਹ 2024 ਚ ਅਮਰੀਕਾ ਦੇ ਇਲੈਕਸ਼ਨ ਹੋਣੇ ਆ। Because of these governments, they all planned like that to do it so that they can tell the public, we have done something for you. ਜੀ, ਪਰ ਤੁਹਾਨੂੰ ਯਾਦ ਹੈ ਕਿ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਬੈਂਕਾਂ ਨੂੰ ਪੋਲੀਟੀਸ਼ੀਅਨ ਨੂੰ ਸਖਤ ਲੈਟਰ ਲਿਖੇ ਸੀਗੇ ਕਿ ਮੇਰੇ ਫੰਕਸ਼ਨਿੰਗ ਦੇ ਵਿੱਚ ਇੰਟਰਫੀਅਰ ਨਹੀਂ ਕਰਨਾ। ਇਫ ਯੂ ਇੰਟਰਫੀਅਰ ਇਟ ਵਿਲ ਟੇਕ ਦਾ ਟਰਸਟ ਆਫ ਪੀਪਲ ਅਵੇ ਇਨ ਦਾ ਬੈਂਕਿੰਗ ਇੰਡਸਟਰੀ। ਜਦੋਂ ਇਹਦੇ ਰੇਟ ਵੱਧ ਰਹੇ ਸੀਗੇ ਤੇ ਫੋਰਡ ਸਾਹਿਬ ਨੇ ਵੀ ਚਿੱਠੀ ਲਿਖੀ ਸੀਗੀ, BC ਦੇ ਪ੍ਰੀਮੀਅਰ ਨੇ ਵੀ ਚਿੱਠੀ ਲਿਖੀ ਸੀ ਤੇ ਬੈਂਕ ਆਫ ਕੈਨੇਡਾ ਨੇ ਪਬਲਿਕਲੀ ਸਾਰਿਆਂ ਨੂੰ ਖੜਕਾਤਾ ਸੀਗਾ। ਕਹਿੰਦਾ ਯੂ ਮਾਈਂਡ what you are good for and let us mind what we are good for, don't interfere। ਇਹ ਚਿੱਠੀਆਂ ਮੈਨੂੰ ਛੱਡ ਦਿਓ ਭੇਜਣੀਆਂ ਕਿਉਂਕਿ ਇਟਸ ਨੋਟ ਗੋਇੰ ਟੂ ਹੈਪਨ ਓਵਰਨਾਈਟ। ਸੋ ਪਤਾ ਨਹੀਂ ਕਿਹੜਾ ਕਿੰਨਾ ਕੁ ਠੀਕ ਆ, ਕਿਹੜਾ ਕਿੰਨਾ ਠੀਕ ਨਹੀਂ ਗਾ। ਸੋ ਅਸੀਂ ਜਿਹੜੀ ਆਪਣੀ ਗੱਲਬਾਤ ਕਰਾਂਗੇ ਇਹਦੇ ਹਿਸਾਬ ਨਾਲ ਕਰਦੇ ਰਹਾਂਗੇ ਐਟ ਐਨੀ ਵੇਜ਼। ਸੋ ਆਈ ਸਟਿਲ ਹੈਵ ਗੁੱਡ ਟਰਸਟ ਆਫ ਦਾ ਬੈਂਕਿੰਗ ਇੰਡਸਟਰੀ ਕਿ ਇੰਡੀਪੈਂਡੈਂਟ ਚੱਲਦੀ ਹੈ ਪੋਲੀਟਿਕਸ ਤੋਂ। ਬਟ ਅਗੇਨ ਕੈਨ ਵੀ ਬੀ 100% ਸ਼ੋਰ ਅਬਾਊਟ ਇਟ? ਨੋਟ ਰੀਅਲੀ। ਸੋ ਜਿਹੜੀ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਇਸ ਵਕਤ ਹਿਸਾਬ ਕਿਤਾਬ ਚੱਲ ਰਿਹਾ ਉਹਦੇ ਹਿਸਾਬ ਨਾਲ 2.5 ਤੋਂ 3% ਆਉਂਦੇ ਇਹਨੂੰ 6 ਕੁਆਟਰ ਲੱਗ ਜਾਣੇ ਆ। 6 ਤੋਂ 8 ਕੁਆਟਰ ਜਿਹੜੇ ਹੈਗੇ ਆ ਲੈ ਕੇ ਚੱਲੀ ਆਪਾਂ। ਇਟ ਵਿਲ ਟੇਕ ਅਸ ਟੂ ਐਂਡ ਆਫ 2025 ਜਦੋਂ ਅਸੀਂ 2.5% 3% ਦੇ ਪੋਲਿਸੀ ਰੇਟ ਦੇਖਾਂਗੇ। ਅਸੀਂ ਜਿਹੜਾ ਰੀਸੈਂਟ ਈਜ਼ਿੰਗ ਸਾਈਕਲ ਜਿਹੜਾ ਇਨਫਲੇਸ਼ਨ ਦਾ was nowhere near the level it reached this time around, ਜਿਹੜਾ ਕਿ 8.1 ਤੇ ਗਿਆ। ਕਹਿੰਦੇ ਪਹਿਲੀ ਵਾਰੀ ਇਦਾਂ ਦੇਖਿਆ ਕਿ 8.1 ਤੇ ਇਨਫਲੇਸ਼ਨ ਚਲੀ ਗਈ, ਕਦੇ ਨਹੀਂ ਗਈ ਅੱਗੇ ਪਹਿਲਾਂ। ਮੈਨੂੰ ਤਾਂ ਖੈਰ ਪਿਛਲੇ ਜਦੋਂ ਰੇਟ 15% ਸੀ 16%, ਉਦੋਂ ਇਨਫਲੇਸ਼ਨ ਕਿੰਨੀ ਸੀ? ਉਦੋਂ ਤੇ ਰੇਟ ਹੁੰਦੇ ਹੀ 14-15% ਸੀਗੇ ਉਹਨਾਂ ਦੇ ਨਾਲ। ਉਦੋਂ ਫਿਰ ਇਨਫਲੇਸ਼ਨ ਕਿੰਨੀ ਹੋਊਗੀ ਪਤਾ ਨਹੀਂ। I really have to look back. More than 10-12%. ਅੱਛਾ। ਸੋ ਕਹਿੰਦੇ ਕਿ ਕੈਨੇਡਾ ਦਾ ਜਿਹੜੇ ਬੈਂਕਸ ਹੈਗੇ ਆ ਤੇ ਅਮਰੀਕਾ ਦੇ ਜਿਹੜੇ ਆ ਹਾਲੇ ਵੀ ਉਹਨਾਂ ਦੇ ਕੰਨ ਖੜੇ ਆ ਕਿ ਭਾਈ ਪੱਤਾ ਜਿਹੜਾ ਹਿੱਲਣਾ ਨਹੀਂ ਚਾਹੀਦਾ ਇਨਫਲੇਸ਼ਨ ਦਾ। ਜਿੱਥੇ ਚੱਲ ਰਿਹਾ ਨਾ ਇਹ ਡਾਊਨ ਸਾਈਡ 'ਤੇ ਹੀ ਜਾਣਾ ਚਾਹੀਦਾ। ਜੇ ਉੱਪਰ ਨੂੰ ਇਹਨੇ ਗੇੜਾ ਕੱਟਿਆ ਤੇ ਕਹਿੰਦੇ ਅਸੀਂ ਜੁੱਤੀ ਲਾ ਲੈਣੀ ਹੈ, ਪੰਜਾਬੀ 'ਚ ਗੱਲ ਕਰੀਏ ਆਪਾਂ ਪੰਜਾਬੀ 'ਚ। ਤੇ ਜਿੰਨੀ ਵੀ ਪ੍ਰੋਗਰੈਸ ਇਹਨਾਂ ਨੇ ਕੀਤੀ ਆ ਹੁਣ ਤੱਕ ਇਨਫਲੇਸ਼ਨ ਨੂੰ ਥੱਲੇ ਲੈ ਕੇ ਆਉਣ ਵਾਸਤੇ, ਹਾਲੇ ਵੀ ਬੈਂਕ ਜਿਹੜੇ ਆ ਉਹ ਕੌਸ਼ੀਅਸ ਅਪਰੋਚ 'ਤੇ ਖੜੇ ਆ ਕਿ ਕਿਧਰੇ ਸਟਕ ਨਾ ਹੋ ਜੇ। ਜਿਹੜੀ ਨਿਊਟਰਲ ਰੇਂਜ ਆ ਉਸ ਤੋਂ ਉੱਪਰ ਨਾ ਜਾ ਕੇ ਸਟਕ ਹੋ ਜੇ। ਸੋ ਨਿਊਟਰਲ ਰੇਂਜ ਜਿਹੜੀ ਹੈਗੀ ਹੈ ਤੁਹਾਡੀ ਉਹੀ ਹੈ 2 ਤੋਂ 3%, ਠੀਕ ਹੈ ਜੀ। ਉਹਦੇ ਅੰਦਰ ਹੀ ਰੱਖਣਾ ਚਾਹੁੰਦੇ ਆ।
ਸੋ ਇਹ ਅੱਜ ਦਾ ਕੰਟੈਕਸਟ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਹੈ। ਸੋ CIBC ਇਕੋਨੋਮਿਸਟ ਕਹਿ ਰਹੇ ਆ ਕਿ ਜਿਹੜਾ ਸੈਂਟਰਲ ਬੈਂਕਸ ਉਹ ਰੇਟ ਦਾ ਕੱਟ ਜਿਹੜਾ ਉਹ ਇਨਕਰੀਜ਼ ਵੀ ਕਰ ਸਕਦੇ ਆ, ਤਾਂ ਕਿ ਜਿਹੜੀ ਡਿਮਾਂਡ ਇੰਨੀ ਘਟ ਗਈ ਆ ਉਹਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਆਉਣੇ। ਸੋ ਇਹ ਐਡਜਸਟਮੈਂਟਾਂ ਜਿਹੜੀ ਹੈ ਨਾ ਜੀ, ਥਰੋਟਲ ਉੱਪਰ ਕਰ ਦਿਓ, ਥਰੋਟਲ ਥੱਲੇ ਕਰ ਦਿਓ। ਸੋ ਇਹ ਚੱਲਦਾ ਰਹਿਣਾ ਹਿਸਾਬ ਕਿਤਾਬ ਜਿੰਨਾ ਵੀ ਹੈਗਾ। ਇਹ ਜਿਹੜੀ ਸਾਡੀ ਅੱਜ ਦੀ ਬੇਸਿਕ ਅਸੀਂ ਮੇਨ ਨਿਊਜ਼ ਲੈ ਕੇ ਚੱਲੇ ਸੀਗੇ, ਇਹ ਇਹੀ ਸੀ ਇਕੋਨਮੀ ਦੀ। ਜੀ ਕੋਈ ਚੀਜ਼ ਵੀ ਅਗਰ ਇੱਕੋ ਰੇਟ ਤੇ ਹੋ ਜਾਏਗੀ, ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਸਨੈਕਟ ਜਾਂ ਖੜੀ ਹੋ ਜਾਏਗੀ, ਸਟੈਗਨੈਂਟ ਜਿਹਨੂੰ ਕਹਿੰਦੇ ਆਪਾਂ, ਸਟੈਗਨੈਂਟ ਹੋ ਜਾਏਗੀ, ਉਹ ਠੀਕ ਨਹੀਂ ਹੁੰਦੀ ਜੀ। ਪਾਣੀ ਖੜਾ ਵੀ ਠੀਕ ਨਹੀਂ ਗਾ, ਇਕੋਨਮੀ ਖੜੀ ਵੀ ਠੀਕ ਨਹੀਂ ਇੱਕ ਜਗ੍ਹਾ ਤੇ ਜੀ। ਇਹ ਜਿਹੜਾ ਪ੍ਰੋਸੈਸ ਹੈ ਮੋਸ਼ਨ ਦਾ, ਇਹ ਤਾਂ ਹੀ ਹੋਗਾ ਜੇ ਥੋੜੀ ਬਹੁਤੀ ਘਟੂ ਵਧੂਗੀ। ਇੱਕ ਚੀਜ਼ ਨੂੰ ਵਧਾ ਦਿਓ, ਦੂਜੇ ਪਾਸੇ ਰੌਲੀ ਪੈਣ ਲੱਗ ਪਊਗੀ, ਦੂਜੀ ਨੂੰ ਵਧਾ ਦਿਓ, ਫਿਰ ਮੁੜ ਕੇ ਉਹਦੇ ਪਾਸੇ ਰੌਲੀ ਪੈਣ ਲੱਗ ਪਊਗੀ। ਕੋਈ ਰੌਲੀ ਪੈਂਦੀ ਰਹਿਣੀ ਚਾਹੀਦੀ ਆ, ਰੌਲੀ ਪੈਂਦੀ ਰਹਿਣੀ ਚਾਹੀਦੀ ਆ। ਉਹਦੇ ਨਾਲ ਜਿਹੜਾ ਦੁਨੀਆ ਦਾ ਵੀ ਦਿਲ ਲੱਗਾ ਰਹਿੰਦਾ, ਤੇ ਇੱਕ ਤਮਾਸ਼ਾ ਜਿਹੜਾ ਉਹ ਚੱਲਦਾ, ਤਮਾਸ਼ਾ ਚੱਲਦਾ ਰਹੇ। ਤੇ ਜੇ ਤਮਾਸ਼ਾ ਨਹੀਂ ਹੋਗਾ ਤੇ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ। ਬਿਲਕੁਲ ਸਹੀ ਗੱਲ ਹੈ ਜੀ, 100% ਇਹ ਗੱਲ ਤੁਹਾਡੀ ਠੀਕ ਆ। ਸੋ ਤੁਸੀਂ ਪਿੱਛੇ ਜੇ NVIDIA ਦੀ ਗੱਲ ਕਰਦੇ ਸੀਗੇ, ਉਹ ਸਾਡੇ ਕੋਲ ਹੈਡਲਾਈਨ ਹੈਗੀ ਹੈ ਕਿ ਜਿਹੜੇ NVIDIA ਦੇ ਸਟਾਕ ਹੈਗੇ ਆ, ਕਹਿੰਦੇ ਹਲੇ ਵੀ ਬਹੁਤ ਜ਼ਿਆਦਾ ਅੰਡਰ ਵੈਲਿਊਡ ਨੇ। ਭਾਵੇਂ ਰਿਕਾਰਡ ਰਾਈਜ਼ ਸ਼ੋ ਕਰਦੇ ਆ, ਪਰ ਹਲੇ ਵੀ ਅੰਡਰ ਵੈਲਿਊਡ ਨੇ। ਇਹ ਹੋਰ ਉੱਪਰ ਜਾ ਸਕਦੇ ਆ NVIDIA ਦੇ, ਕਿਉਂਕਿ NVIDIA ਇਜ਼ ਦਾ ਬਿਗੈਸਟ ਚਿਪ ਮੈਨੂਫੈਕਚਰਰ, ਅਤੇ AI ਦੇ ਵਿੱਚ ਇਹਦੀ ਬੜੀ ਵੱਡੀ ਹੈਗੀ ਆ ਦੇਣ। ਅਤੇ ਸਾਡੇ ਕੈਨੇਡਾ ਦੇ ਨਾਲ ਇਹਨੇ ਕੁਛ ਹੁਣੇ ਐਗਰੀਮੈਂਟ ਜਿਹਾ ਵੀ ਕੀਤਾ। ਦੇ ਆਰ ਵੈਰੀ ਹੈਪੀ ਕਿ ਜੀ ਅਸੀਂ ਵੀ ਆਰ ਬੈਕ ਟੂ ਅਵਰ ਗਰਾਊਂਡਸ ਏਅਰ ਇਨ ਕੈਨੇਡਾ। ਬੜੇ ਖੁਸ਼ ਸੀਗੇ ਕਿ ਅਸੀਂ ਪੌਲ ਚੀਮਾ ਅਤੇ ਚੌਹਾਨ ਸਾਹਿਬ ਇੱਥੇ ਰਹਿੰਦੇ ਆ, ਤਾਂ ਸਾਨੂੰ ਵੀ ਜਿਹੜਾ ਉੱਥੇ ਆਉਣ ਦਾ ਮੌਕਾ ਮਿਲਿਆ। ਤੁਸੀਂ ਸਟਾਕ ਫੋਲੋ ਕਰਦੇ? ਮੈਂ ਕਰਦਾ, ਬਸ ਥੋੜੇ ਕਰਦਾ। ਮੈਂ ਜਿਹੜਾ ਸਟਾਕ ਦਾ ਇਸ ਕਰਕੇ ਬਹੁਤਾ ਘੱਟ ਫੋਲੋ ਕਰਦਾ ਕਿ स्टॉक एक ऐसी चीज है, इट्स गुड टू मेक इट एंड बैड टू लूज इट, राइट। ਹੁਣ ਮੈਂ ਤੁਹਾਨੂੰ ਦੱਸਾਂ, ਇੱਕ ਮੈਂ ਰਿਪੋਰਟ ਪੜ੍ਹਿਆ ਸੀ ਕਿਸੇ ਬੰਦੇ ਦੀ ਕਿ ਉਹ 2 ਦਿਨ ਪਹਿਲਾਂ ਵਰਥ $100 ਬਿਲੀਅਨ ਐਂਡ 2 ਦਿਨ ਬਾਅਦ ਵਰਥ $84 ਬਿਲੀਅਨ। ਹੁਣ ਹੋਇਆ ਕੀ ਆ, ਨਾ ਉਹਨੂੰ ਕੁਝ ਵੇਚਿਆ, ਨਾ ਕੁਝ ਕੀਤਾ, ਨਾ ਲਿਆ, ਨਾ ਦਿੱਤਾ, ਪਰ ਉਹ ਕੱਟ ਲੱਗ ਗਿਆ। ਸਿਰਫ ਨੰਬਰ ਘਟਣ ਨਾਲ, ਵਧਣ ਨਾਲ ਉਹਦੀ ਵੈਲਿਊ ਘਟ ਗਈ, ਵੱਧ ਗਈ। ਜੀ ਜੀ। ਦਿਸ ਇਜ਼ ਨਾਟ ਦਾ ਟਰੂ ਬਰਥ ਆਫ ਯੋਰਸੈਲਫ। ਜਦੋਂ ਇੰਡੀਆ ਦੇ ਵਿੱਚ 2 ਕੁ ਸਕੈਮ ਹੋਏ ਸੀਗੇ, ਮੈਨੂੰ ਹੁਣ ਯਾਦ ਨਹੀਂ, ਬੜਾ ਬੰਦਾ ਮਸ਼ਹੂਰ ਸੀ, ਉਹਦਾ ਫਿਲਮ ਸੀਰੀਜ਼ ਵੀ ਬਣਿਆ, ਵੈਬ ਸੀਰੀਜ਼। ਹਰਸ਼ਦ ਮਹਿਤਾ ਸੀਗਾ ਸ਼ਾਇਦ। ਹਾਂਜੀ, ਮਹਿਤਾ, ਹਰਸ਼ਦ ਮਹਿਤਾ ਸੀਗਾ, ਅਤੇ ਉਹ 'ਤੇ ਫਿਲਮ ਬਣੀ ਹੈ ਬੁੱਲ ਕਰਕੇ, ਕੁਛ ਇੱਦਾਂ ਕਰਕੇ ਵੈਬ ਸੀਰੀਜ਼ ਬਣਿਆ, ਬੜਾ ਲੰਬਾ, ਬੜਾ ਇੰਟਰਸਟਿੰਗ ਵੈਬ ਸੀਰੀਜ਼ ਹੈਗਾ। ਕਿੱਦਾਂ ਇੱਕ ਛੋਟੇ ਜਿਹੇ ਗਰੀਬ ਘਰ ਦਾ ਬੰਦਾ ਕਿੰਨਾ ਰਾਈਜ਼ ਕੀਤਾ ਅਤੇ ਕਿੱਥੇ ਦਾ ਕਿੱਥੇ ਪਹੁੰਚ ਗਿਆ, ਅਤੇ ਸਾਰੀ ਮਾਰਕੀਟ ਉਹਨੇ ਆਪਣੇ ਹੱਥ ਦੇ ਵਿੱਚ ਕੰਟਰੋਲ ਕਰ ਲਿਆ। ਉਦੋਂ ਮੈਨੂੰ ਯਾਦ ਹੈ ਜਦੋਂ ਓਵਰਨਾਈਟ ਇਨਫਲੇਟਿਡ ਸਟਾਕ ਜਿਹੜੇ ਮਤਲਬ ਜ਼ਬਰਦਸਤੀ ਇਨਫਲੇਟ ਕੀਤੇ ਸੀਗੇ, ਉਹ ਡਿੱਗੇ ਆ, ਅਤੇ ਸਾਰੇ ਲੋਕ ਸੜਕਾਂ 'ਤੇ ਆ ਗਏ। ਬੜੇ ਲੋਕਾਂ ਨੇ ਉਦੋਂ ਸੁਸਾਈਡ ਕੀਤੇ ਕਿ ਉਹਨਾਂ ਦੀ ਜਿਹੜੀ ਪੂੰਜੀ ਹੈ ਮਿਲੀਅਨਸ ਆਫ ਰੁਪੀਜ਼ ਰਾਤੋਂ ਰਾਤ ਮਿੱਟੀ ਹੋਵੇ। ਤੁਸੀਂ ਪੌਲ ਜੀ ਇਹ ਗੱਲ ਕਹੀ ਆ, ਆਰਟੀਫਿਸ਼ੀਅਲੀ ਇਨਫਲੇਟਡ। ਹਾਂਜੀ, ਇਹ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਆ, ਦੇ ਡੂ ਦੈਟ। ਉਸ ਲਈ ਕੀ ਹੁੰਦਾ, ਜਿਹੜੇ ਉਹਨਾਂ ਕੋਲ ਆਪਣੀ ਚੀਜ਼ ਪਈ ਆ ਵੇਚਣ ਲਈ, ਉਹਨਾਂ ਨੇ ਇਨਫਲੇਟ ਕਰਨੀ ਆ ਕਿ ਦੂਜੇ ਜਿਹੜੇ ਲੋਕੀ ਉਹਨੂੰ ਖਰੀਦਣ ਜੀ। ਜਿਹੜੇ ਹੁਣ ਆਪਣੇ ਮੁੱਗ ਗਏ, ਵਿਕ ਗਏ, ਹਾਂਜੀ, ਉਹਨਾਂ ਨੇ ਫਿਰ ਬਾਈ ਕਰਨੇ ਆ, ਤੇ ਉਹਨਾਂ ਨੇ ਉਹਨੂੰ ਕੀ ਕਰਨਾ, ਡਿਫਲੇਟ ਕਰਨਾ ਸ਼ੁਰੂ ਕਰ ਦੇਣਾ ਆ। ਹਾਂ, ਪ੍ਰਾਈਸ ਘਟਣੀ ਸ਼ੁਰੂ ਹੋ ਗਈ। ਹੁਣ ਤੁਹਾਡੀ ਘਟ ਗਏ ਆ, ਤੁਸੀਂ ਕਹਿਣਾ ਮੈਂ ਹੁਣੇ ਵੇਚ ਦਵਾਂ, ਮੁੜ ਕੇ ਜ਼ਿਆਦਾ ਨਾ ਘਟ ਜਾਵੇ। ਜੀ, ਦੂਜੇ ਨੂੰ ਵੇਚੇ, ਉਹਨੇ ਫੇਰ ਸੋਚਣਾ ਮੇਰੀ ਘਟ ਗਈ ਹੈ, ਮੈਂ ਜ਼ਿਆਦਾ ਵੇਚੇ, ਹੁਣ ਥੋੜਾ ਘਾਟਾ ਖਾ ਲਵਾਂ, ਜ਼ਿਆਦਾ ਘਾਟਾ ਨਾ ਖਾਵਾਂ। ਜਿਹੜੇ ਉਹ ਸਰਟਨ ਲੈਵਲ ਪ੍ਰਾਈਸ ਤੇ ਆ ਜਾਂਦੇ, ਤੇ ਇਹ ਜਿਹੜੇ ਬਿਗ ਸ਼ਾਰਟਸ ਹੈਗੇ ਆ, ਦੇ ਬਾਈ ਦੈਮਸੈਲਫ, ਐਂਡ ਦੈਨ
a cycle goes on, then they sell it again. ਜੀ ਤੁਸੀਂ ਅਗਰ ਇੱਕ ਗੱਲ ਦੇਖ ਕੇ ਸੋਚ ਕੇ ਦੇਖੋ, ਜਿਹੜਾ ਸਟਾਕ ਵਿਕਿਆ ਉਹ ਕਿਸੇ ਨੇ ਤਾਂ ਲਿਆ ਹੀ ਆ ਨਾ। ਹਾਂਜੀ ਹੁਣ ਮਕਾਨ ਤੁਸੀਂ ਵੇਚਿਆ, ਕਿਸੇ ਨੇ ਤਾਂ ਖਰੀਦਿਆ ਹੀ ਆ ਨਾ। ਇਹੀ ਚੱਕਰ ਹੈ ਨਾ ਜੀ, ਡਿਫਲੇਟ ਕਰੋ ਜਦੋਂ ਤੁਸੀਂ ਪ੍ਰੋਫਿਟ ਕਰਨਾ ਚਾਹੁੰਦੇ ਹੋ, ਕਿਉਂਕਿ ਲੋਕਾਂ ਨੇ ਡਰ ਕੇ ਵੇਚਣਾ। ਆਮ ਬੰਦਾ 1 ਰੁਪਇਆ ਵੀ ਥੱਲੇ ਸਟਾਕ ਚਲਾ ਜਾਏ, ਅਗਲਾ ਕਹਿੰਦਾ ਯਾਰ ਨੁਕਸਾਨ ਹੋ ਜਾਣਾ, ਕੱਢ ਦਿਓ ਫਟਾਫਟ। ਤੇ ਲੈਣਾ ਕਿੰਨੇ ਆ? ਇਹਨਾਂ ਲੋਕਾਂ ਨੇ। ਇੱਕ ਵਾਰੀ ਕੰਟਰੋਲ 'ਚ ਆ ਗਏ, ਇਹਨਾਂ ਨੇ ਉਹਨੂੰ ਆਰਟੀਫਿਸ਼ੀਅਲ ਇਨਕਰੀਜ਼ ਕੀਤਾ। ਹਰਸ਼ਦ ਮਹਿਤਾ ਦਾ ਸਕੈਮ 1980-1990 ਦੇ ਵਿੱਚ ਇੰਡੀਆ ਦਾ ਜਿਹੜਾ ਇਕਨੋਮਿਕ ਲਿਬਰਲਾਈਜੇਸ਼ਨ ਹੋਈ ਹੈ, ਤੇ ਲੋਕੀ ਸਟਾਕ ਮਾਰਕੀਟ ਦੇ ਵਿੱਚ ਪੈਸੇ ਇਨਵੈਸਟ ਕਰਨ ਲੱਗ ਗਏ ਕਿ ਯਾਰ ਵਧੀਆ ਪੈਸੇ ਬਣਦੇ ਆ, ਸਟਾਕ ਮਾਰਕੀਟ 'ਚ ਲਾਓ ਪੈਸੇ। ਬੜੇ ਲਾਏ ਲੋਕਾਂ ਨੇ ਪੈਸੇ। ਮੈਂ ਕਿਹਨੂੰ ਜਾਣਦਾ, ਜਿਹੜੇ ਸਾਡੇ ਦਫ਼ਤਰ ਵੀ ਆਮ ਬੰਦੇ ਸਟਾਕ ਮਾਰਕੀਟ ਦੀਆਂ ਗੱਲਾਂ ਕਰਦੇ ਸੀ, ਤੇ ਮੇਰੇ ਲਈ ਹੁੰਦਾ ਸੀ ਮੈਂ ਫਰੈਂਚ ਬੋਲ ਰਹੇ ਹੁੰਦੇ ਆ। ਸਾਨੂੰ ਇੰਨੀ ਅਕਲ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ। ਮੈਂ ਵੀ 1-2 ਵਾਰੀ ਲਾਉਣ ਦੀ, ਡਿਬੈਂਚਰ ਹੁੰਦੇ ਸੀਗੇ, ਇੱਕ ਸਟਾਕ ਹੁੰਦੇ ਸੀ, ਕੁਛ ਇੱਦਾਂ ਦਾ ਡਰਾਮਾ ਹੀ ਹੁੰਦਾ ਸੀ। ਬਹੁਤ ਸਾਰੇ ਹੈਗੇ, ਬਹੁਤ ਤਰ੍ਹਾਂ ਦੇ ਆ ਜੀ। ਜੀ ਤੇ ਹਰਸ਼ਦ ਮਹਿਤਾ ਨੇ ਉਦੋਂ ਕੋਈ ਸਕੀਮ ਯੂਜ਼ ਕੀਤੀ ਜਿਹਨੂੰ ਰੈਡੀ ਫਾਰਵਰਡ ਕਹਿੰਦੇ ਆ। ਕੋਈ ਬੈਂਕਾਂ ਦਾ ਕੋਈ ਲੈਂਡਿੰਗ ਸਿਸਟਮ ਨੂੰ ਕੁਛ ਇਹ ਲੈ ਲੈਂਦੇ ਸੀਗੇ ਬੈਂਕਾਂ ਤੋਂ ਪੈਸੇ, ਤੇ ਉਹਦੇ ਨਾਲ ਖਰੀਦਦੇ ਸੀਗੇ, ਤੇ ਉਹਨੂੰ ਵਾਪਸ ਪਤਾ ਨਹੀਂ ਕਿੰਨੇ ਦਿਨਾਂ 'ਚ। ਇਟਸ ਏ ਗੁੱਡ ਸ਼ੋਅ ਟੂ ਵਾਚ। ਹਰਸ਼ਦ ਮਹਿਤਾ ਦਾ ਪਤਾ ਨਹੀਂ ਕੀ ਬੁੱਲ ਸ਼ੁਰੂ ਕਰਕੇ ਕਿੰਨਾ। I watched a few series. ਜੀ ਜੀ ਤੋ ਇਹਦੇ 'ਚ ਕਹਿੰਦੇ ਆ ਕਿ ਸੁਚੇਤਾ ਦਲਾਲ ਤੇ ਕੋਈ ਉਹਦਾ ਕੁਲੀਗ ਸੀਗਾ ਦੇਵਾਸ਼ੀਸ਼ ਬੈਸੂ, ਉਹਨਾਂ ਨੇ ਹਰਸ਼ਦ ਮਹਿਤਾ ਦੀਆਂ ਫਰਾਡੂਲੈਂਟ ਜਿਹੜੀਆਂ ਸਕੀਮ ਸੀ ਉਹਨਾਂ ਨੂੰ ਐਕਸਪੋਜ਼ ਕੀਤਾ, ਆਰਟੀਕਲ ਪਬਲਿਸ਼ ਕੀਤਾ। ਤੇ ਜਦੋਂ ਉਹ ਗੱਲ ਉੱਪਰ ਚਲੀ ਗਈ ਹੈ ਤਾਂ ਸ਼ੇਅਰ ਜਿਹੜੇ 8 ਦਿਨ ਥੱਲੇ ਡਿੱਗੇ ਆ। ਕ੍ਰੈਸ਼ ਲੈਂਡਿੰਗ, ਹਾਰਡ ਲੈਂਡਿੰਗ ਦੀ ਆਪਾਂ ਗੱਲ ਕਰਕੇ ਹਟੇ ਹਾਂ। ਉਹਨਾਂ ਨੇ ਲੋਕਾਂ ਨੂੰ ਰਾਤੋਂ ਰਾਤ ਇੱਥੇ ਸਿੱਟ ਦਿੱਤਾ ਲਿਆ ਕੇ ਕਿ ਭਾਈ ਉੱਠ ਨਹੀਂ ਸਕੇ ਦੁਬਾਰਾ। ਲੋਕੀ ਘਰੋਂ ਬੇਘਰ ਬਹੁਤ ਹੋ ਗਏ ਆ। ਸੋ ਸੈਡ। ਕਿੰਨੇ ਬੰਦੇ ਮਰੇ ਆ, ਤੁਸੀਂ ਕਦੇ ਸਰਚ ਕਰੋਗੇ ਤੁਹਾਨੂੰ ਡੇਟਾ ਜਿਹੜਾ ਪਤਾ ਲੱਗ ਜਾਏਗਾ। ਆਈ ਡੋਂਟ ਨੋ ਵਾਈ ਪੀਪਲ ਡੂ ਇਟ, ਬਟ ਪੀਪਲ ਮੇਕ ਮਨੀ ਬਾਏ causing suffering to other people. This is capitalism. This is all happens because of the greed and fear, Paul ji. It's not about that. It's greed and fear. ਜਿਹੜੀ ਤੁਸੀਂ ਗੱਲ ਕਰਦੇ ਹੋ ਸਟਾਕਸ ਦੀ, 1999 ਦੀ ਜਦੋਂ ਮੈਂ ਦੱਸਿਆ US 'ਚ ਕੰਮ ਕਰਦਾ ਸੀ Y2K ਤੇ, ਉਦੋਂ ਉਹ ਤੋਂ ਪਹਿਲਾਂ ਮੈਂ ਜਿਹੜੀ ਸੀਗੀ ਸੀ ਇੱਥੇ ਕੰਪਨੀ, ਕੀ ਨਾਂ ਸੀ ਉਹਦਾ, ਟੈਕ, ਮੈਂ ਨਾਮ ਵੀ ਭੁੱਲ ਗਿਆ ਹੁਣ। ਆਈ ਵਰਕ ਫॉर दैट ਕੰਪਨੀ, ਇੱਥੇ ਬਰੈਂਪਟਨ ਸੀਗੀ ਸੀ। ਅੱਛਾ ਜੀ। ਤੇ ਉਹਦੇ ਸਟਾਕਸ ਦੇ ਗੋਨ ਟੂ ਅਬਾਊਟ $125-130 ਯੂਨਿਟ। ਤੇ ਮੈਨੂੰ ਉੱਥੇ ਲੋਕੀ ਕਹਿੰਦੇ ਤੁਸੀਂ ਸਟਾਕ ਖਰੀਦੇ, ਤੁਸੀਂ ਇਨਵੈਸਟਮੈਂਟ? ਮੈਂ ਕਿਹਾ ਜੀ ਮੈਂ ਤਾਂ ਸਟਾਕ ਖਰੀਦਦਾ ਹੀ ਨਹੀਂਗਾ। ਮੈਂ ਸੱਚੀ ਦੱਸਦਾ, ਮੈਂ ਅੱਜ ਤੱਕ ਇੰਡੀਵਿਜੂਅਲੀ ਆਪਣੇ ਨਾਂ ਤੇ ਆਪਣਾ ਸਟਾਕ ਕੋਈ ਨਹੀਂ ਖਰੀਦਿਆ। ਹਾਂ, ਜਿਹੜੇ ਮਿਊਚੁਅਲ ਫੰਡ ਦੇ ਵਿੱਚ ਹੈਗੇ ਉਹ ਖਰੀਦੇ ਆ, ਲੇਕਿਨ ਇੰਡੀਵਿਜੂਅਲ ਸਟਾਕ ਮੈਂ ਆਪਣੇ ਨਾਂ ਤੇ ਆਪਨੇ ਕੋਈ ਖਰੀਦਿਆ। ਉਹ ਕਹਿੰਦੇ ਤੇਰੇ ਨਾਲ ਤਾਂ ਬੇਵਕੂਫ ਬੰਦਾ ਕੋਈ ਨਹੀਂ ਗਾ। ਬਾਅਦ 'ਚ ਉਹ ਡਿੱਗ ਗਏ, ਵਰਥ 0 ਹੋ ਗਏ ਜੀ। ਉਹ ਬੰਦੇ ਵਿਚਾਰੇ, ਮੈਨੂੰ ਪਤਾ ਵੀ ਕਈ ਹਸਪਤਾਲ 'ਚ ਚਲੇ ਗਏ। ਅੱਛਾ। ਹਾਂਜੀ, ਤੇ ਮੈਨੂੰ ਕੰਪਨੀ ਦਾ ਨਾਮ ਭੁੱਲ ਗਿਆ, ਯਾਦ ਨਹੀਂ ਆ ਰਿਹਾ। ਹਰ ਕੋਈ ਬੰਦਾ ਸਰ ਉਹ ਝਟਕਾ ਨਹੀਂ ਬਰਦਾਸ਼ਤ ਕਰ ਸਕਦਾ। ਰਾਈਟ, ਠੀਕ ਹੈ। ਇਹ ਸਾਨੂੰ ਗੱਲ ਮੰਨਣੀ ਪੈਣੀ ਹੈ ਕਿ ਇਟ ਇਜ਼ ਨਾਟ ਈਜ਼ੀ ਕਿ ਤੁਸੀਂ ਉਹ ਝਟਕਾ ਲੈ ਸਕੋ, ਕਿਉਂਕਿ ਉਹ ਬੜਾ ਖਤਰਨਾਕ ਝਟਕਾ ਹੈ। ਤੁਹਾਡੇ ਪੈਸੇ ਜਿਹੜੇ ਹੈ ਹੋ ਗਿਆ। ਔਰ ਕਈ ਲੋਕੀ ਨੇ ਜਿਹੜੇ ਤੁਹਾਨੂੰ ਤੁਸੀਂ ਬੋਰੋਡ ਮਨੀ ਆ। ਹਾਂ, ਦੂਸਰੀ ਗੱਲ ਹੈ, ਇੱਕ ਹਿਊਮਨ ਨੇਚਰ ਹੈ ਪੌਲ ਜੀ, ਜੇ ਸਾਨੂੰ ਕੋਈ ਫਾਇਦਾ ਹੁੰਦਾ ਹੈ ਨਾ, ਅਸੀਂ ਉਹਨੂੰ ਤਾਂ ਸਟਾਪ ਨਹੀਂ ਕਰਦੇ ਕਿ ਇੰਨਾ ਹੋ ਗਿਆ ਬਸ ਕਰ ਦਿਓ। ਫਿਰ ਲਾਲਚ ਅਸੀਂ ਕਹਿੰਦੇ ਹੋਰ ਅੱਗੇ ਕਰੀਏ। ਲਾਲਚ ਆ ਜਾਂਦਾ। ਗਰੀਡ ਜਿਹੜੀ ਹੈ ਨਾ ਉਹ ਟੇਕ ਓਵਰ ਕਰ ਜਾਂਦੀ ਹੈ ਤੁਹਾਨੂੰ। ਮੈਂ ਤੁਹਾਨੂੰ ਕਿਹਾ ਨਾ, ਵੀ ਆਰ ਲਿਵਿੰਗ ਇਨ ਦ ਗਰੀਡ ਐਂਡ ਫੀਅਰ। ਜੀ ਜੀ। ਜੇ ਤੁਸੀਂ ਇੱਕ ਆਪਣਾ ਰੱਖੋ ਹਿੰਮਤ ਕਹਿ ਕੇ ਵੀ ਮੈਂ ਅੱਜ ਹੁਣ $100 ਦਾ ਖਰੀਦਿਆ ਯੂਨਿਟ, ਤੇ ਜਦੋਂ 130 ਹੋ ਗਿਆ ਮੈਂ ਉਹ ਤੋਂ ਬਾਅਦ ਨਹੀਂ ਕਰਨਾ ਬੰਦ। ਆਪਣੀ ਕੈਪੀਟਲ ਕੱਢ ਕੇ ਜਿਹੜਾ ਅਰਨ ਕੀਤਾ ਉਹਨੂੰ ਤੁਸੀਂ ਰੀਇਨਵੈਸਟ ਕਰਨ ਦੀ ਕੋਸ਼ਿਸ਼ ਕਰੋ। ਉਹੀ ਨਾ, ਫਿਰ ਆਪਣਾ ਕੱਢ ਲਓ ਵਿੱਚੋਂ।
ਆਪਣਾ ਕੱਢ ਲਓ, ਉਹਨੂੰ ਪਾ ਦਿਓ ਵਿੱਚ। ਇਹ ਨਾ ਹੋਏ ਕਿ ਤੇ ਹੁਣ ਤੁਸੀਂ ਆ ਜਿਹੜੇ ਜਿਹੜਾ ਕੈਸੀਨੋਜ਼ ਨੇ ਉਹ ਕੀ ਕਰਦੇ ਆ, ਤੁਸੀਂ ਖੇਡਦੇ ਹੋ, ਤੁਹਾਨੂੰ 4 ਗੁੱਟ ਟਰਾਈਆਂ ਮਾਰਦੇ, ਤੁਹਾਨੂੰ ਕੋਈ ਨਾ ਕੋਈ ਇਨਾਮ ਮਿਲ ਜਾਂਦਾ, ਤੁਸੀਂ ਹੋਰ ਪੈਸੇ ਲਾਉਂਦੇ ਹੋ ਕਿ ਯਾਰ ਮੇਰੀ ਲੱਗਦਾ ਲੱਕ ਚਮਕਣ ਲੱਗੀ ਹੈ। ਜਦੋਂ ਪੂਰੇ ਸਿੱਟ ਦਿੰਦੇ ਹੋ, ਮਸ਼ੀਨ ਕਹਿੰਦੀ ਚੱਲ ਚੱਕ ਆਪਣਾ ਤਸ਼ਰੀਫ ਤੇ ਨਿਕਲ ਜਾ ਬਾਹਰ, ਉਹ ਬੰਦਾ ਸਿਰ ਸਿੱਟ ਕੇ ਥੱਲੇ ਆ ਜਾਂਦਾ। ਸੋ ਇਹ ਆਮ ਹੀ ਹੁੰਦਾ, ਇਹ ਲਾਲਚ ਤੇ ਤੁਹਾਨੂੰ ਪਤਾ ਹੈ ਕਿਤੇ ਨਾ ਕਿਤੇ ਲੈ ਜਾਂਦਾ। ਜਵਾਨ ਸਾਹਿਬ, ਵਾਟਰਲੂ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਹੈ ਕਿਉਂਕਿ ਵਾਟਰਲੂ ਤੁਹਾਡੇ ਨੇੜੇ ਹੀ ਹੈ ਜਾਂ ਦੂਰ ਨਹੀਂ ਗਾ। ਕਹਿੰਦੇ ਕਿ ਡੈਕੇਡ ਪਹਿਲਾਂ ਵਾਟਰਲੂ ਹਾਊਸਿੰਗ ਚੈਂਪੀਅਨ ਹੁੰਦਾ ਸੀਗਾ, ਮਤਲਬ ਕਿ 2014 ਤੋਂ 2018 ਦੇ ਵਿਚਕਾਰ ਇਹ 1/3 ਆਫ ਰੀਜਨਲ ਹਾਊਸਿੰਗ ਸਟਾਰਟਸ, ਮਤਲਬ ਜੋ ਮਕਾਨ ਬਣਦੇ ਆ ਉਹਨੂੰ ਸਟਾਰਟਸ ਕਹਿ ਦਿੰਦੇ ਆ। ਅਤੇ ਇਹ ਹੁੰਦਾ ਸੀਗਾ ਕਿ ਮਤਲਬ ਸਭ ਤੋਂ ਜ਼ਿਆਦਾ ਇਹਦੇ ਸਪਲਾਈ 1/3 ਸਪਲਾਈ ਕਰਿਆ ਕਰਦਾ ਸੀਗਾ ਮਕਾਨਾਂ ਦੀ, ਨਵਿਆਂ ਦੀ। ਹੁਣ ਵਾਟਰਲੂ ਜਿਹੜਾ ਪਿੱਛੇ ਹੋ ਗਿਆ ਬਹੁਤ ਜ਼ਿਆਦਾ, ਮਤਲਬ ਇਹ ਕਿਚਨਰ ਤੋਂ ਹੀ ਪਿੱਛੇ ਚਲਾ ਗਿਆ, ਕੈਂਬਰਿਜ ਤੋਂ ਪਿੱਛੇ ਚਲਾ ਗਿਆ, ਅਤੇ ਇਹਦੇ 'ਚ ਇੱਕ ਹਾਊਸਿੰਗ ਕ੍ਰਾਈਸਿਸ ਜਿਹੜਾ ਉਹ ਵਧੀ ਜਾਂਦਾ ਦਿਨੋਂ ਦਿਨ, ਜਿਸ ਦੇ ਨਾਲ ਰੈਂਟ ਐਂਡ ਕਾਸਟ ਵੱਧ ਗਈਆਂ, ਜਿਹੜੀ ਹੋਮਲੈਸਨੈਸ ਹੈ ਬੜੀ ਇਨਕਰੀਜ਼ ਹੋ ਗਈ ਹੈ। ਸੋ ਹੁਣ ਇਹਦੇ ਬਾਰੇ ਪਤਾ ਨਹੀਂ ਕਿ ਵਾਟਰਲੂ 'ਚ ਕੀ ਹੋਇਆ ਕੀ ਨਹੀਂ ਹੋਇਆ, ਪਰ ਕਿਸੇ ਜ਼ਮਾਨੇ ਦੇ ਵਿੱਚ ਇਹ ਚੈਂਪੀਅਨ ਹੋਇਆ ਕਰਦਾ ਸੀਗਾ। ਅਤੇ ਹੁਣ ਕਹਿੰਦੇ ਜੇ ਕਿਸੇ ਨੇ ਆਪਣੀਆਂ ਨੀਹਾਂ ਸ਼ੁਰੂ ਕੀਤੀਆਂ ਤਾਂ ਉਹ ਦੈਟ ਕਾਊਂਟਸ ਐਜ਼ 1 ਸਟਾਰਟ। ਯਾਰ ਸ਼ੁਕਰ ਹੈ ਕਿਸੇ ਨੇ ਮਕਾਨ 'ਤੇ ਬਣਾਇਆ, ਹੈ ਨਾ ਜੀ, ਉਹ ਗੱਲ ਹੋ ਗਈ ਹੈ। ਪਿਛਲੇ ਸਾਲ ਵਾਟਰਲੂ ਨੇ ਕਹਿੰਦਾ ਕਿ ਇਟ ਅਚੀਵਡ ਜਸਟ ਓਵਰ ਹਾਫ ਦ ਨਿਊ ਹਾਊਸਿੰਗ ਸੌਟ ਬਾਈ ਪ੍ਰੋਵਿੰਸ ਇਨ ਇਟਸ 10-year ਹਾਊਸਿੰਗ ਪਲਾਨ, ਮਤਲਬ ਅੱਧੀ ਤੋਂ ਉੱਪਰ ਵੀ ਨਹੀਂ ਜਾ ਸਕਿਆ ਜਿੰਨੇ ਨੂੰ ਚਾਹੀਦੇ ਸੀ ਬਣਾਉਣੇ। ਹੁਣ ਘੱਟ ਮਕਾਨ ਨੇ, ਰੈਂਟਲ ਵਧੇ ਆ, ਉਹਦੇ ਨਾਲ ਲੋਕਾਂ ਦੀ ਜਾਨ ਜਿਹੜੀ ਹੈ ਘਟੀ ਆ। ਅਸੀਂ ਇਹਦੇ ਬਾਰੇ ਫਿਰ ਕਦੇ ਫਿਊਚਰ 'ਚ ਗੱਲ ਕਰਾਂਗੇ, ਪਰ ਇੱਕ ਛੋਟਾ ਹਲਕਾ ਟੱਚ ਹੀ ਕਰਨਾ ਸੀ ਇਹਨੂੰ, ਅਤੇ ਫਿਰ ਅਸੀਂ ਇਹਨੂੰ ਸਮਝ ਕੇ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਹੋ ਕੀ ਰਿਹਾ। ਸੋ ਮਿਊਨਿਸਪੈਲਿਟੀਆਂ ਵੀ ਨਲਾਇਕ ਹੋਈ ਜਾਂਦੀਆਂ, ਪੈਸੇ ਹੈ ਨਹੀਂ ਗੇ ਤੇ ਵਿਚਾਰੇ ਕਰਨ ਤਾਂ ਕੀ ਕਰਨ। ਤੁਹਾਡੇ ਸਰ ਥੋੜ੍ਹੇ ਦਿਨ ਰਹਿ ਗਏ ਆ, ਅੱਜ 22 ਤਰੀਕ ਹੋ ਗਈ ਆ, 7 ਦਿਨ 6 ਦਿਨ ਹੋਰ ਰਹਿ ਗਿਆ, ਅੱਜ ਦਾ ਦਿਨ ਤਾਂ ਕੱਢ ਹੀ ਦੇਈਏ। ਪਰ ਜੇ ਕਿਸੇ ਨੇ ਅੱਜ ਵੀ ਇਨਵੈਸਟ ਕਰਨਾ ਹੈ ਤੁਹਾਡੇ RRSP ਵਗੈਰਾ ਦੇ ਵਿੱਚ, ਤੇ ਤੁਹਾਨੂੰ ਹਾਲੇ ਵੀ ਸੰਪਰਕ ਕੀਤਾ ਜਾ ਸਕਦਾ। ਦੇਖੋ ਜੇ ਜਿਸ ਬੰਦੇ ਨੇ, ਮੈਂ ਕਹਿੰਦਾ ਕੋਈ ਬੰਦੇ ਵੀ ਜੇ ਤਾਂ ਉਹਨੇ ਆਪਣਾ ਪੈਸੇ ਦੋ ਬਚਾਉਣੇ ਚਾਹੁੰਦਾ ਆ ਫਰੋਮ ਦ ਟੈਕਸ, ਰਾਈਟ, ਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਜਿੱਥੇ ਇਨਵੈਸਟ ਕੀਤੇ ਉਹ ਵਧੂਗੇ ਇੱਕਦਮ ਵਧਣਗੇ ਜਾਂ ਦੇਰ ਨਾਲ ਵਧਣਗੇ, ਡਿਪੈਂਡ ਕਰਦੇ ਕਿੱਥੇ ਇਨਵੈਸਟ ਕੀਤੇ ਆ। ਜੀ, ਅਸੀਂ ਅਗਰ ਇਨਵੈਸਟਮੈਂਟ ਨੂੰ ਥੋੜੀ ਦੇਰ ਭੁੱਲ ਜਾਈਏ ਹਾਂਜੀ, ਤੇ ਜਿਹੜਾ ਤੁਹਾਨੂੰ ਹੁਣ ਰਿਟਰਨ ਮਿਲਣਾ ਆ ਜੀ, ਉਹ ਤੁਹਾਨੂੰ 30% ਗਵਰਨਮੈਂਟ ਕੋਲ ਮਿਲ ਜਾਣਾ ਹੈ, ਜੇ ਤੁਹਾਡੀ ਇਨਕਮ ਓਵਰ 50,000 ਹੈਗੀ ਆ ਤਾਂ। ਹਾਂਜੀ, ਤੇ ਜੇ ਤੁਸੀਂ ਇਸ ਚੀਜ਼ ਨੂੰ ਯੂਜ਼ ਕਰਨਾ ਚਾਹੁੰਦੇ ਆ 30% ਨੂੰ ਹੁਣ ਅੱਜ ਦੇ ਟਾਈਮ 'ਚ, ਤਾਂ ਤੁਹਾਡੇ ਕੋਲ ਇੱਕ ਬਹੁਤ ਅੱਛਾ ਤਰੀਕਾ ਹੈਗਾ ਆ ਜਿਹੜਾ ਕਿ ਲੀਗਲਾਈਜ਼ਡ ਆ, ਗਵਰਨਮੈਂਟ ਅਪਰੂਵਡ ਆ। ਇਸੇ ਤਰ੍ਹਾਂ ਜਿਹੜੇ RESP ਵੀ ਕਰਦੇ ਆ ਉਹਨਾਂ ਨੂੰ 20% ਗਵਰਨਮੈਂਟ ਕੋਲੋਂ ਹੁਣੇ ਮਿਲ ਜਾਂਦੇ ਪੈਸੇ। ਜੀ, ਜਿਹੜੇ ਤੁਹਾਨੂੰ ਹੁਣ ਮਿਲੇ ਆ ਤੁਹਾਡੀ ਹੁਣ ਜ਼ਰੂਰਤ ਨੂੰ ਪੂਰਾ ਕਰਦੇ ਆ, ਐਬਸੋਲਿਊਟਲੀ, ਤੁਹਾਡੇ ਲਈ ਬੱਚੇ ਲਈ ਹੁਣ ਵੱਧਦੇ ਆ, ਨਾ ਕਿ 10 ਸਾਲਾਂ ਬਾਅਦ ਵਧਣੇ ਆ। ਜੀ, ਤੋ ਇਸ ਕਰਕੇ ਤੁਸੀਂ ਅਗਰ ਸੋਚਦੇ ਆ ਕਿ ਮੈਂ ਹੁਣ ਕੁਛ ਠੀਕ ਕਰਾਂ, ਮੀਨ ਪ੍ਰੈਜ਼ੈਂਟ ਜਿਹੜਾ ਤੁਹਾਡਾ ਟਾਈਮ ਹੈਗਾ ਆ ਉਹਨੂੰ ਠੀਕ ਕਰਾਂ, ਤਾਂ ਫਿਰ ਤੁਸੀਂ RRSP ਦੇ ਬਾਰੇ ਜ਼ਰੂਰ ਸੋਚੋ। ਅਸੀਂ ਇੱਕ ਕਰੈਕਸ਼ਨ ਕਰਨੀ ਚਾਹਾਂਗੇ, ਜਿਹੜਾ ਤੁਹਾਨੂੰ ਇੱਥੇ ਸੂਟ 700 ਦਿਖ ਰਿਹਾ ਸਕਰੀਨ ਦੇ ਉੱਤੇ, ਇਹ ਐਕਚੁਅਲੀ ਇਹਦਾ ਐਡਰੈਸ ਚੇਂਜ ਹੋਇਆ। ਤੇ ਚੌਹਾਨ ਸਾਹਿਬ ਆਪਣਾ ਤੁਸੀਂ ਕਰੈਕਟ ਐਡਰੈਸ ਜਿਹੜਾ ਦੱਸੋਗੇ, ਅਨਾਊਂਸ ਕਰੋਗੇ ਕੀ ਹੈਗਾ? यूनिट 1 और 2 बाकी सब कुछ सही है, सिर्फ 700 ਦੀ ਬਜਾਏ 102 ਆ। ਯੂਨਿਟ 1 ਔਰ 2 ਹੈਗਾ ਜੀ, ਠੀਕ ਹੈ, ਸ਼ੁਕਰ ਹੈ। 302 ਨਹੀਂ ਗਾ, ਚੰਗੀ ਗੱਲ ਹੈ। 102 102 ਤਾਂ ਚੰਗਾ, 302 ਨਹੀਂ ਹੋਣਾ ਚਾਹੀਦਾ। ਚਲੋ ਤੇ ਜੇ ਮੈਂ ਦੇਖੋ ਜੇ ਤੁਸੀਂ ਨਹੀਂ ਕਰੋਗੇ ਤਾਂ ਗਵਰਨਮੈਂਟ ਨੂੰ ਤਾਂ ਟੈਕਸ ਮਿਲੇ ਜਾਣਾ ਆ, ਹਾਂਜੀ, ਕਿਉਂਕਿ ਤੁਸੀਂ ਉਸ ਅਮਾਉਂਟ ਤੇ ਟੈਕਸ ਪੇ ਕਰਨਾ ਆ। ਹਾਂ, ਤੋ ਇਸ ਤੋਂ ਬੈਸਟ ਇਹੀ ਆ ਕਿ ਤੁਸੀਂ ਜੇ ਅਗਰ ਚਾਹੁੰਦੇ ਆਪਣਾ ਕਰਨਾ ਕੁਝ ਬਚਾਓ ਤਾਂ ਤੁਹਾਡੇ ਕੋਲ 7-8 ਦਿਨ ਹੈਗੇ ਆ, ਕਰ ਸਕਦੇ ਆ। ਤੁਸੀਂ ਜੇ ਕਿਸੇ ਨੇ
ਕਿਸੇ ਕੋਲ ਲਾਈਨ ਆਫ ਕ੍ਰੈਡਿਟ ਹੋਵੇ ਯੂਜ਼ ਕਰਨੀ ਹੋਵੇ 1 ਸਾਲ ਲਈ ਉਹ ਯੂਜ਼ ਕਰ ਸਕਦੇ, ਪਰ ਤੁਹਾਨੂੰ ਡਿਸਿਪਲਿਨ ਕਰਨਾ ਪਊਗਾ ਇਹਦੇ ਲਈ ਆਪਣੇ ਆਪ ਤੇ ਕਿ ਤੁਸੀਂ ਪੈਸੇ ਕਿੰਨੀ ਜਲਦੀ ਮੁੜ ਕੇ ਵਾਪਸ ਕਰਨੇ ਆ। ਦੈਟਸ ਰਾਈਟ ਜੀ, ਬਿਲਕੁਲ ਸਹੀ ਗੱਲ ਹੈ। ਸੋ ਮੈਂ ਅਸੀਂ ਤਾਂ ਮੈਂ ਕਹੂੰਗਾ ਕਿ ਇਹਦਾ ਬੈਨੀਫਿਟ ਲੈ ਲਓ। ਮੈਨੂੰ ਪਤਾ ਜੀ, ਮੈਂ ਅਸੀਂ ਜਦੋਂ ਬੈਨੀਫਿਟ ਲੈਣਾ ਸ਼ੁਰੂ, ਮੈਂ ਪਹਿਲਾਂ ਨਹੀਂ ਸੀ ਕਰਾਂਦਾ, ਫਿਰ ਮੈਂ ਕਰਾਉਣੇ ਸ਼ੁਰੂ ਕੀਤੇ ਤੇ ਉਹਦੇ ਨਾਲ ਕੀ ਹੈ ਕਿ ਥੋੜ੍ਹਾ ਜਿਹਾ ਨਾ ਰਿਲੈਕਸ ਹੁੰਦਾ ਬੰਦਾ। ਯਾਰ ਇਟ ਇਜ਼ ਲਾਈਕ ਪੇਇੰਗ ਯੂਰ ਸੈਲਫ ਫਸਟ। ਇਹ ਹੈ ਹੀ ਤੁਹਾਡੇ ਹੀ ਆ ਬਚਾ, ਤੁਹਾਡੇ ਲਈ ਸੇਵਿੰਗ ਹੈ, ਕਿਸੇ ਹੋਰ ਲਈ ਸੇਵਿੰਗ ਨਹੀਂ ਹੈਗੀ। ਹਾਂ, ਤੁਹਾਡੇ ਲਈ ਅੱਛਾ, ਸੇਵਿੰਗ ਹੈ, ਕਿਸੇ ਦੇਖੋ ਹੋਰ ਲਈ ਲੋਕੀ ਨਹੀਂ ਗੀ। ਕਹਿੰਦੇ ਆ ਜੀ ਪਹੁੰਚ ਜੀ ਕਿ ਕਾਊਂਟਰ ਸਾਡੇ ਨਾਲ ਬਹੁਤ ਗੱਲਾਂ ਹੁੰਦੀਆਂ ਕਿ ਅਸੀਂ ਟੈਕਸ ਬਾਅਦ ਚ ਵੀ ਦੇਣਾ ਹੀ ਆ। ਹਾਂਜੀ ਤੁਸੀਂ ਟੈਕਸ ਤਾਂ ਦੇਣਾ ਹੀ ਆ, ਹੁਣ ਦੇਣਾ ਜਾਂ ਬਾਅਦ ਚ ਦੇਣਾ, ਜੀ, ਲੇਕਿਨ ਬਾਅਦ ਚ ਤੁਹਾਡੀ ਜਿਹੜੀ ਇਹ ਖਰਚੇ ਉਹ ਘਟ ਜਾਣੇ ਆ ਹੁਣ ਦੇ ਨਾਲੋਂ। ਤੁਹਾਨੂੰ ਐਬਸੋਲੂਟਲੀ। ਹੁਣ ਟੈਕਸ ਦੇਣਾ ਥੋੜਾ ਈਜ਼ੀ ਹੋਏਗਾ। ਹੁਣ ਤੁਹਾਨੂੰ ਤੁਹਾਡੀਆਂ ਜ਼ਰੂਰਤਾਂ ਜ਼ਿਆਦਾ ਆ, ਇਸ ਲਈ ਤੁਸੀਂ ਯੰਗ ਆ, ਯੰਗ ਫੈਮਿਲੀ ਆ ਤੁਹਾਡੀ, ਤੁਹਾਡੀ ਨੀਡਸ ਆ ਕਿਸੇ ਮਕਾਨ ਦੀ, ਕਿਸੇ ਬੱਚੇ ਦੀ ਪੜ੍ਹਾਈ ਦੀ, ਕਿਸੇ ਕੁਝ ਹੋਰ ਚੀਜ਼ ਕਰਨੇ ਦੀ। ਜੀ ਜਿਹੜੇ ਤੁਸੀਂ ਬੁਢਾਪੇ 'ਚ ਆ ਗਏ ਆ, ਤੁਹਾਡੀਆਂ ਜਿਹੜੀਆਂ ਨੀਡਸ ਆ ਉਹ ਘਟ ਜਾਂਦੀਆਂ ਆ। ਬਿਲਕੁਲ। ਚੌਹਾਨ ਸਾਹਿਬ ਤੁਹਾਨੂੰ ਦੱਸ ਦੇ ਕਿ ਤੁਹਾਡਾ ਸੂਟ 102 ਸੈੱਟ ਕਰ ਦਿੱਤਾ ਜੀ। ਸੋ IPC ਇਨਵੈਸਟਮੈਂਟ ਕਾਰਪ 2680 ਮੈਥੇਸਨ ਬੁਲੇਵਾਰਡ ਈਸਟ ਸੂਟ 102 ਮਿਸੀਸਾਗਾ L4W0A5 ਤੇ ਜਾ ਕੇ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ। ਇਹ ਤੁਹਾਡਾ ਫਿਰ ਚੌਹਾਨ ਸਾਹਿਬ, ਇਹ ਤੁਹਾਡਾ ਹਾਰਟਲੈਂਡ 'ਚ ਪੈ ਗਿਆ ਜੀ? ਹਾਂਜੀ, ਹਾਰਟਲੈਂਡ ਏਰੀਆ 'ਚ ਪੈ ਗਿਆ ਨਹੀਂ ਦਫ਼ਤਰ? ਨਹੀਂ ਨਹੀਂ, ਇਹ ਤਾਂ ਮੈਥਸਨ ਬੁਲੇਵਾਰਡ ਹੈ ਇੱਥੇ। ਇੰਟਰਸੈਕਸ਼ਨ ਕਿਹੜੀ ਹੈ ਜੀ ਦੂਸਰੀ? ਏਅਰਪੋਰਟ ਦੇ 401 ਦੇ ਸਾਊਥ ਨੂੰ। 401 ਦੇ ਸਾਊਥ ਨੂੰ, ਏਅਰਪੋਰਟ ਐਂਡ ਮੈਥੇਸਨ ਦੇ ਨੇੜੇ ਤੇੜੇ ਕਿਧਰੇ ਜਾ ਕੇ 427 ਐਂਡ ਏਅਰਪੋਰਟ ਜਿੱਥੇ ਉਹਦੇ ਕਾਰਨਰ ਤੇ ਗੱਲ ਹੋ ਤੁਸੀਂ। ਅੱਛਾ ਅੱਛਾ, 427 ਏਅਰਪੋਰਟ ਦੇ ਆਸ-ਪਾਸ ਕਿਧਰੇ ਹੈਗੇ, ਜਿੱਥੇ ਏਅਰਪੋਰਟ ਦੇ ਦੁਆਲੇ ਹੀ ਹੈ। ਸੋ ਇਹਨਾਂ ਨੂੰ ਕਾਲ ਕਰਕੇ ਚੱਲ ਜਾਇਆ ਜੇ। ਇਹਨਾਂ ਦਾ ਫੋਨ ਨੰਬਰ ਜਿਹੜਾ ਅਸੀਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ, 416 624 3210। ਤੇ RSP ਦਾ ਸੀਜ਼ਨ ਹੈ, ਤੁਸੀਂ ਗੱਲ ਕਰ ਸਕਦੇ ਇਹਨਾਂ ਦੇ ਨਾਲ। ਤੇ ਜੇ ਤੁਹਾਨੂੰ ਕੋਈ ਕੁਐਸਚਨ ਹੋਏ, ਪਲੀਜ਼ ਫੀਲ ਫਰੀ ਅਬਾਊਟ ਐਸਟੇਟ ਪਲੈਨਿੰਗ, ਰਿਟਾਇਰਮੈਂਟ ਇਨਕਮ, ਟੈਕਸ ਪਲੈਨਿੰਗ, ਬਿਜ਼ਨਸ ਓਨਰ ਐਂਡ ਪ੍ਰੋਫੈਸ਼ਨਲ, ਸਾਰੇ ਇਹਨਾਂ ਨੂੰ ਮਿਲ ਸਕਦੇ। ਚੌਹਾਨ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਟਾਈਮ ਸਾਡਾ ਪੂਰਾ ਹੋ ਗਿਆ, ਤੁਸੀਂ ਸਾਡਾ ਸਾਥ ਦੇ ਦਿੰਦੇ ਹੋ, ਤਾਂ ਸਾਡਾ ਥੋੜ੍ਹਾ ਜਿਹਾ ਨਾ ਕੰਮ ਸੌਖਾ ਹੋ ਜਾਂਦਾ। ਇਸ ਲਈ ਹਮੇਸ਼ਾ ਤੁਹਾਡਾ ਅਸੀਂ ਤੁਹਾਨੂੰ ਸਲੂਟ ਮਾਰਦੇ ਹਾਂ ਤੇ ਤੁਹਾਡੇ ਚਰਨ ਵੰਦਨਾ ਵੀ ਅਸੀਂ ਕਰਨੀ ਚਾਹਾਂਗੇ। ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਸਮਝਦੇ ਆ ਮੈਂ ਕਿਸੇ ਦੇ ਕਾਬਲ ਹੈ ਕੰਮ ਦੇ, ਔਰ ਮੈਂ ਸ਼ੁਕਰੀਆ ਗੁਜ਼ਾਰ ਕਰਦਾ ਕਿ ਮੈਂ ਪਬਲਿਕ ਦੀ ਜੇ ਕੁਛ ਕਰ ਸਕਦਾ ਸੇਵਾ ਕਹਿ ਲਓ ਤੁਸੀਂ। ਮੈਂ ਇਹ ਕਹੂੰਗਾ ਸੇਵਾ ਕੋਈ ਨਹੀਂ ਹੈਗੀ, ਸੇਵਾ ਜਿਹੜੀ ਉਹ ਲਫ਼ਜ਼ ਗਲਤ ਯੂਜ਼ ਕੀਤਾ ਜਾਂਦਾ। ਜਿਹੜਾ ਵੀ ਬੰਦਾ ਕਰਦਾ ਉਹ ਕਿਸੇ ਰਿਟਰਨ ਨਹੀਂ ਕਰਦਾ, ਕੁਛ ਨਾ ਕੁਛ ਰਿਟਰਨ ਲੈਣ ਲਈ। ਲੇਕਿਨ ਸੇਵਾ ਭਾਵੇਂ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਜ਼ਰੂਰੀ ਨਹੀਂ ਕਿ ਸਾਡੇ ਨਾਲ ਹੀ ਕਰਨਾ ਆ। ਬਿਲਕੁਲ ਤੁਸੀਂ ਸਹੀ ਜਿੱਥੇ ਗੱਲ, ਮਰਜ਼ੀ ਕਿਸੇ ਨਾਲ ਕਰ ਸਕਦੇ ਆ, ਸਕਦੇ ਹੋ, ਪ੍ਰੈਕਟ ਜਿੰਨਾ ਕਰੋ ਮਰਜ਼ੀ ਪਲੀਜ਼, ਕਰ ਐਕਟ। ਸਕਦੇ ਆ। ਜੀ ਸਾਡੇ ਇਹ ਹੈ ਸਿਰਫ ਤੁਸੀਂ ਸਾਨੂੰ ਪੁੱਛ ਲਓ, ਇਹ ਤੁਹਾਨੂੰ ਜਵਾਬ ਦੇ ਦੇਵਾਂਗੇ। ਜੀ ਮੈਂ ਦੱਸਦਾ ਜੀ, ਜਿਹੜੇ ਨੈਟਫਲਿਕਸ ਨੇ ਟਾਪ 5 ਸੀਰੀਜ਼ ਦੀ ਗੱਲ ਕੀਤੀ ਹੈ, ਜਿਹਦੇ 'ਚ ਲਵ ਇਜ਼ ਬਲਾਈਂਡ ਨੰਬਰ 1 ਤੇ ਚੱਲ ਰਿਹਾ, ਨੰਬਰ 2 ਤੇ ਚੱਲ ਰਿਹਾ 1 ਡੇ ਲਿਮਿਟਿਡ ਸੀਰੀਜ਼ ਹੈਗਾ, ਤੀਸਰੇ ਨੰਬਰ ਚੱਲ ਰਿਹਾ ਟੇਲਰ ਟਾਮਲਿਨਸਨ, ਚੌਥੇ ਨੰਬਰ ਚੱਲ ਰਿਹਾ ਗ੍ਰਿਜ਼ੈਲਡਾ, ਇਹ ਮੈਂ ਦੇਖ ਲਿਆ ਜੀ ਗ੍ਰਿਜ਼ੈਲਡਾ। 5ਵੇਂ ਨੰਬਰ ਚੱਲ ਰਿਹਾ ਅਮਰੀਕਨ ਨਾਈਟਮੇਅਰ ਸੀਜ਼ਨ 1। ਮੈਂ ਨਾਈਟਮੇਅਰ ਦੇਖਿਆ ਨਹੀਂ ਹਲੇ, ਕਿਉਂਕਿ ਨਾਈਟਮੇਅਰ ਤੋਂ ਮੈਨੂੰ ਵੈਸੇ ਡਰ ਬੜਾ ਲੱਗਦਾ। ਮੈਂ ਤਾਂ ਨੈਟਫਲਿਕਸ ਸਬਸਕ੍ਰਾਈਬਰ ਹੀ ਨਹੀਂ ਹੈਗਾ, ਮੈਂ ਤਾਂ ਮੈਨੂੰ ਪਤਾ ਨਹੀਂ ਕੀ ਹੈ ਕੀ ਨਹੀਂ। ਅੱਛਾ, ਅਸੀਂ ਗੱਲ ਕਰਾਂਗੇ ਉਹਨਾਂ ਨਾਲ ਕਿ ਤੁਹਾਨੂੰ ਥੋੜ੍ਹਾ ਜਿਹਾ ਟਰਾਇਲ ਵਰਜ਼ਨ ਦੇ ਦੇਣ ਇੱਕ ਵਾਰੀ ਦੇਖਣ ਵਾਸਤੇ। ਨਾ ਨਹੀਂ, ਮੈਂ ਉਸ ਹੈਬਿਟ 'ਚ ਜਾਣਾ ਨਹੀਂ ਚਾਹੁੰਦਾ। ਮੈਂ IPTV ਨਾਲ ਬਹੁਤ ਹੈਪੀ ਹਾਂ। ਠੀਕ ਹੈ ਜੀ, ਅਸੀਂ ਚਾਹੁੰਦੇ ਖੁਸ਼ ਰਹੋ, ਤਰੱਕੀਆਂ ਕਰਦੇ ਰਹੋ। ਤੇ ਚੌਹਾਨ ਸਾਹਿਬ, ਅਸੀਂ ਜਾਣ ਦਾ ਸਾਡਾ ਟਾਈਮ ਹੋ ਗਿਆ, ਅਸੀਂ ਆਗਿਆ ਲੈਣੀ ਚਾਹਾਂਗੇ। ਤੇ ਜਾਣ ਤੋਂ ਪਹਿਲਾਂ ਹਮੇਸ਼ਾ ਵਾਂਗ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਆਪਣੇ ਦੁੱਖ ਦਾ ਇਜ਼ਹਾਰ ਕਰਨਾ ਚਾਹਾਂਗੇ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀ ਜਿਹੜਾ ਉਸ ਅਕਾਲ ਪੁਰਖ ਦੇ ਚਰਨੀ ਜਾ ਲੱਗਿਆ। ਜਿਹਨੂੰ ਵੀ ਤੁਸੀਂ ਮੰਨਦੇ ਹੋ, ਕਿਸੇ ਦਾ ਅਕਾਲ ਪੁਰਖ ਹੀ ਕਹਾਂਗੇ, ਭਾਵੇਂ ਜੀਸਸ ਹੈ, ਭਾਵੇਂ ਉਹ ਮੁਹੰਮਦ ਆ, ਭਾਵੇਂ ਉਹ ਕੋਈ ਵੀ ਹੈਗਾ, ਸਾਨੂੰ ਤਾਂ ਨਾਮ ਹੀ ਨਹੀਂ ਯਾਦ ਲੈਣੇ ਆਉਂਦੇ ਕਿਹੜੇ ਕਿਹੜੇ ਅਸੀਂ ਲਈਏ। ਸੋ ਪਰ ਜਿਹਨੂੰ ਵੀ ਤੁਸੀਂ ਮੰਨਦੇ ਹੋ, ਸਾਡੇ ਲਈ ਤਾਂ ਉਹ ਅਕਾਲ ਪੁਰਖ ਹੀ ਆ, ਮਹਾਤਮਾ ਜਿਹੜਾ ਉੱਪਰ ਹੈਗਾ। ਸੋ ਉਹਨਾਂ ਦੇ ਕੋਲ ਚਲੇ ਗਏ ਹੈ। ਅਤੇ ਅੱਜ ਜਿਹੜੀ ਸਾਡੇ ਨਾਲ ਗੱਲ ਹੋ ਰਹੀ ਸੀ ਕਿਸੇ ਨਾਲ, ਮੈਂ ਕਿਹਾ ਸੀ ਉਸ ਅਕਾਲ ਪੁਰਖ ਨੇ ਤਾਂ ਸਾਨੂੰ
ਖੇਡਣ ਲਈ ਭੇਜਿਆ, ਦੁਨੀਆ ਦੇਖਣ ਲਈ ਭੇਜਿਆ ਕਿ ਜਾ ਬੱਚਾ ਜਾਂ ਘੁੰਮਿਆ ਤੇ ਵਾਪਸ ਆ ਜੀ। ਪਰ ਅਸੀਂ ਘੁੰਮਣ ਤਾਂ ਗਏ ਪਰ ਆਪਣੇ ਅੱਡੋ ਅੱਡ ਟਿਕਾਣੇ ਬਣਾ ਕੇ ਬਹਿ ਗਏ ਤੇ ਹੁਣ ਛੱਡਣ ਨੂੰ ਤਕਲੀਫ ਹੁੰਦੀ ਆ। ਜਦੋਂ ਛੱਡਦੇ ਆ ਤਾਂ ਵੀ ਤਕਲੀਫ ਹੁੰਦੀ ਹੈ, ਜਿਨ੍ਹਾਂ ਨੂੰ ਛੱਡ ਕੇ ਜਾਂਦੇ ਆ ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ। ਇਮੋਸ਼ਨਾਂ, ਭਾਵਨਾਵਾਂ ਇੱਕ ਇਹੋ ਜਿਹਾ ਜਾਲ ਬੁਣ ਦਿੱਤਾ ਗਿਆ ਜਿਹੜਾ ਕਿ ਸ਼ਾਇਦ ਰੇਡੀਓ ਐਕਟਿਵ ਤਰੰਗਾਂ ਤੋਂ ਵੀ ਡੇਂਜਰਸ ਆ। ਸੋ ਜਦੋਂ ਕੋਈ ਟੁੱਟਦੀ ਨਾ ਤੁਹਾਡੀ ਤੰਦ, ਜਿਹਨੂੰ ਤੰਦ ਤੁਸੀਂ ਸਮਝਦੇ ਹੋ ਪੰਜਾਬੀ 'ਚ ਕੀ ਹੈਗਾ, ਜਿਹੜੇ ਸਾਡੇ ਧਾਗੇ ਜੁੜੇ ਹੋਏ ਆ, ਧਾਗਾ ਜਿਹੜਾ ਜੁੜਵਾ ਹੁੰਦਾ, ਹਾਂਜੀ, ਉਹ ਟੁੱਟਦੇ ਤਕਲੀਫ ਬੜੀ ਨਿਟਿੰਗ ਹੁੰਦੀ ਜਿਹਨੂੰ ਹੈ। ਕਹਿੰਦੇ ਆ, ਨਿਟਿੰਗ ਦੇ ਵਿੱਚ, ਹਾਂਜੀ, ਉਹ ਟੁੱਟਦੇ ਤਕਲੀਫ ਬੜੀ ਹੁੰਦੀ ਹੈ ਤੇ ਇਹ ਮੌਤ ਉਹ ਤੋੜਦੀ ਆ, ਇੱਕ ਝਟਕਾ ਦਿੰਦੀ ਹੈ ਤੇ ਬਹੁਤ ਤਕਲੀਫ ਹੁੰਦੀ ਹੈ। ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਆਪਣੀਆਂ ਡੀਪੈਸਟ ਐਂਡ ਸਿੰਸੀਅਰੈਸਟ ਕੰਡੋਲੈਂਸਿਸ ਭੇਜਣੀਆਂ ਚਾਹਾਂਗੇ। PG24 ਦੇ ਸਾਰੇ ਜਿਹੜੇ ਸਾਡੇ ਪੈਟਰਨਸ ਹੈਗੇ ਆ, ਚੌਹਾਨ ਸਾਹਿਬ ਵਰਗੇ ਸਪਾਂਸਰਸ ਹੈਗੇ ਆ, ਉਹਨਾਂ ਸਾਰਿਆਂ ਵੱਲੋਂ ਪਰਮਾਤਮਾ ਰੂਹ ਨੂੰ ਜਿਹੜੀ ਵਿਛੜ ਗਈ ਆ ਆਪਣੇ ਚਰਨੀ ਨਿਵਾਸ ਬਖਸ਼ਣ ਤੇ ਤੁਹਾਨੂੰ ਤਾਕਤ ਬਖਸ਼ਣ ਕਿ ਤੁਸੀਂ ਇਸ ਸਦਮੇ 'ਚੋਂ ਬਾਹਰ ਉੱਭਰ ਸਕੋ। ਅੱਗੇ ਲੈਣੀ ਚਾਹਾਂਗੇ ਜੀ, ਇੱਕ ਵਾਰੀ ਫੇਰ ਗੱਲ ਕਰ ਦਈਏ ਕਿ ਸਰਬਜੀਤ ਲੁੱਧੜ ਦੇ ਕੋਲ ਇੱਕ ਇੰਸ਼ੋਰੈਂਸ ਕੰਪਨੀ ਹੈ ਜਿਹੜੀ 25% ਡਿਸਕਾਊਂਟ ਦੇ ਰਹੀ ਹੈ 1 ਸਾਲ ਦੀ ਇੰਸ਼ੋਰੈਂਸ ਪਾਲਿਸੀ ਉੱਤੇ, ਲੈ ਲੈਣੀ ਚਾਹੀਦੀ ਹੈ। 4168793039 ਚੌਹਾਨ ਸਾਹਿਬ ਨੂੰ ਕੰਟੈਕਟ ਕਰ ਲਿਓ ਫॉर ਐਨੀ ਫਾਈਨੈਂਸ਼ੀਅਲ ਐਡਵਾਈਸ। 3210। ਸੋ ਸਤਿ ਸ੍ਰੀ ਅਕਾਲ। ਥੈਂਕ ਯੂ ਸਾਰਿਆਂ ਦਾ ਜੀ, ਨਮਸਕਾਰ।